सत श्री अकाल, नमस्कार, आदाब। मैं तुहाडा गुरलाल फिर हाजिर प्रोग्राम ओपन प्लेटफॉर्म लैके। मैं तुहाडे रूबरू हुण ट्यूजडे, वेंसडे, थर्सडे शाम नूं 9 बजे पैसिफिक टाइम साडे कैलिफोर्निया स्टूडियो तों। सारे तो पहलां तां आपां जस पंजाबी वल्लों, अज 23 मार्च है दर्शको, आपां जस पंजाबी वल्लों आपां श्रद्धांजलि भेंट करांगे शहीद आजम भगत सिंह नूं, शिवराम हरी राजगुरू नूं ते सुखदेव थापर नूं। दर्शको, छोटियां जिहियां गल्लां नहीं हुंदियां। 22-23 सालां दी उम्र दे विच एक उच्ची सुच्ची सोच लै के, जिहड़ी कि कुछ भी आपदे लई नहीं, सब कुछ देश वास्ते, सब कुछ आपदी कम्यूनिटी वास्ते छड के कुरबानी, यानी कि फांसी ते फंदे ते लटक जाणा। असीं सारे उहनां नूं श्रद्धांजलि भेट करदे हां ते असीं दुआ करदे, अरदास करदे उस परवरदिगार अगे कि इह जिहड़ी उह सोच लै के इंडिया नूं अगे ले जाणा चाहुंदे सी, साडा मन मता जिहड़ा इतिहास है, साडा इंडिया उस राहां ते चले ते तरक्कियां करे, हर क्लास नूं इंपोर्टेंस मिले, हर क्लास नूं रजवी रोटी मिले, हर क्लास नूं रजवी एजुकेशन मिले ते रजमा सत्कार मिले। दर्शको, उस तो बाद असी अदारा जस पंजाबी वालों, मैं सारे जने असी श्रद्धांजलि भेट करते हैं। बोल्डर कलोराडो दे विच जिहड़ी कल घटना, मंदभागी घटना वापरी है, बिछड़ियां आत्मावां नूं असी श्रद्धांजलि भेट करते हैं ते दुआ करते हैं परमात्मा अगे कि इदां दी जे कोई भी अणसुखावी घटना कदे किते भी ना वापरे। दर्शको, अपने कोल बहुत कुछ ने कवर करन नूं, खास करके कुछ रुझेवें इदां दे हुंदे जिन्हां नूं टालिया नहीं जा सकदा, इस करके वीरवार मैं तुहाडे रूबरू नहीं हो सकिया। मैं बुधवार शाम नूं प्रोग्राम करके गया सी ते उस तों बाद अज मैं तुहाडी कचहरी च फिर हाजिर हाँ। बहुत गल्लां ने, किसान आंदोलन अंदोलन ने, महापंचायतां ने, पंजाब दे विच जिहड़ा इलैक्शन उहदा चुनावी बिगल वज चुक्या, वैसट बंगाल दे विच बड़ा तनातनी दा माहौल है, इलैक्शन उत्थे भी थोड़े दिनों तक होर कंप्लीट हो जाने, ये गल्लां चलदियां रहनियां आपदी जगह ते। पर अज अपने नाल बहुत ही मुअज्ज़ज़ मेहमान जुड़ गए ने, वो अपने नाल जुड़नगे वीआ स्काइप इंडिया तो, मेरे कहण तो मतलब हैगे ने उह हरियाणा स्टेट प्रेजिडेंट, स्वराज इंडिया पार्टी दे जिहड़े हरियाणा स्टेट दे प्रेजिडेंट ने ते जय किसान अंदोलन दे हरियाणा स्टेट दे वी प्रेजिडेंट ने, मेरे कहण तो भाव सीनियर एडवोकेट पंजाब हरियाणा हाई कोर्ट श्री राजीव गुदारा जी। सर, तो पहला उन्हां दा स्वागत करांगे ते फिर आपां चालू करांगे प्रोग्राम। गुदारा साहब, बहुत बहुत स्वागत जी तुहाडा साडे प्रोग्राम ओपन प्लेटफॉर्म च ते साडे वल्लों प्यार भरी निघी सति श्री अकाल, राम राम, नमस्कार जी। आजादी दे करीब करीब चलांगे या 1930 तक चले जाने या 40 तक, जिथों को शुरू कर लैने, पर आपां शुरू पिछों तो करांगे। मेरा क्वेश्चन तुहाडे तों इह है कि ਤੁਹਾਡੀ ਜਿਹੜੀ ਸਵਰਾਜ ਇੰਡੀਆ ਪਾਰਟੀ ਹੈ, ਇਹ ਕਿੰਨੀ ਕੁ ਡਿਫਰੈਂਟ ਹੈ ਜਿਹੜੀ ਪ੍ਰਜਾ ਸੋਸ਼ਲਿਸਟ ਪਾਰਟੀ ਸੀ ਜਿਹੜਾ ਉਸ ਟਾਈਮ ਬਣੀ ਸੀਗੀ? ਮੈਂ ਸਵਰਾਜ ਇੰਡੀਆ ਪਾਰਟੀ ਤੋਂ ਲੈ ਕੇ ਹੁਣ ਤੱਕ ਜੀ ਇਸ ਪੂਰੀ ਚਰਚਾ ਵਿੱਚ ਪਾਰਟੀ ਜਨਤਾ ਵਿੱਚ ਉਸ ਤਰ੍ਹਾਂ ਨਹੀਂ ਆਉਂਦੀ। ਚਲ ਠੀਕ ਹੈ, ਪ੍ਰਜਾ ਸੋਸ਼ਲਿਸਟ ਪਾਰਟੀ ਜਿਹੜਾ ਇੱਕ ਤਰ੍ਹਾਂ ਦੀ ਸਮਾਜਵਾਦ, ਜਿਹਦੇ ਵਿੱਚ ਬਹੁਤ ਸਾਰੇ ਨੇਤਾ ਮਾਰਕਸਵਾਦ, ਗਾਂਧੀਵਾਦ, ਇਹਨਾਂ ਤੋਂ ਪ੍ਰੇਰਣਾ। ਗੁਰਦਾਰਾ ਸਾਹਿਬ, ਤੁਹਾਡੀ ਆਵਾਜ਼ ਘੱਟ ਰਹੀ ਹੈ, ਆਵਾਜ਼ ਘੱਟ ਰਹੀ ਹੈ, ਇੱਕ ਮਿੰਟ ਅਸੀਂ ਰੀਕਨੈਕਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ, ਚੈੱਕ ਕਰੋ ਤੁਹਾਡੀ ਆਵਾਜ਼ ਘੱਟ ਰਹੀ। ਗੁਰਦਾਰਾ ਸਾਹਿਬ ਜੀ, ਅਭੀ ਹੁਣੇ ਆ ਰਹੀ ਹੈ ਮੇਰੀ ਆਵਾਜ਼? ਹਾਂਜੀ, ਹੁਣ ਆ ਰਹੀ ਹੈ ਜੀ, ਹੁਣ ਆ ਰਹੀ ਹੈ। ਹਾਂਜੀ ਹਾਂਜੀ, ਕੰਟੀਨਿਊ ਕਰੋ। ਮੈਂ ਕਹਿ ਰਿਹਾ ਸੀ ਆਜ਼ਾਦੀ ਤੋਂ ਤੁਰੰਤ ਬਾਅਦ ਜਦੋਂ ਇੱਕ ਸੋਸ਼ਲਿਸਟ ਕਾਂਗਰਸ ਪਾਰਟੀ ਜਿਹੜਾ ਖੜਾ ਬਣਿਆ, ਉਸ ਤੋਂ ਬਾਅਦ ਅਲਟੀਮੇਟਲੀ ਉਹ ਪਾਰਟੀ ਬਣੀ, ਉਹਦੇ ਵਿੱਚ ਫਿਰ ਜਿਹੜੀ ਇਸ ਤਰ੍ਹਾਂ ਅੱਗੇ ਗੱਲਬਾਤ ਹੋਈ ਪਾਰਟੀ ਬਣੀ। ਪਰ ਉਹਦੀ ਮੂਲ ਗੱਲ ਨੂੰ ਜੇ ਗੱਲ ਕਰੀਏ ਤੇ ਗਾਂਧੀ ਮਾਰਕਸ ਸਭ ਤੋਂ ਸਿੱਖੇ ਹੋਏ ਇੱਕ ਨਵੇਂ ਸਮਾਜ ਦੀ ਸਿੱਖਿਆ, ਤੇ ਉਹਦੇ ਵਿੱਚ ਜਿਹੜੀ ਕ੍ਰਾਂਤੀ ਬਦਲਾਵ ਪਰਿਵਰਤਨ ਜਿਹੜੀ ਗੱਲ ਸੀ, ਉਹ ਕਿਸੇ ਆਰਮ ਸਟਰਗਲ ਰਾਹੀਂ ਨਹੀਂ, ਉਹ ਬਲਕਿ ਸਮਾਜ ਦੇ ਲੋਕਾਂ ਨੂੰ ਨਾਲ ਜੋੜ ਕੇ ਹੀ ਸਮਾਜ ਪਰਿਵਰਤਨ ਦੀ ਗੱਲ ਸੀ। ਉਹਨਾਂ ਤੁਸੀਂ ਇਹਦੇ ਨਾਲ ਜੋੜ ਸਕਦੇ, ਇਹ ਨਹੀਂ ਕਿ ਉਹ ਤੋਂ ਪ੍ਰੇਰਣਾ ਲੈ ਕੇ। ਜੀ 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 ਜੀ, ਅੱਜ ਦੇ ਬਦਲੇ ਹਾਲਾਤ ਦੇ ਵਿੱਚ ਸਮਾਜ ਕਿਵੇਂ ਬਿਹਤਰ ਬਣਾਇਆ ਜਾ ਸਕੇ, ਲੋਕਾਂ ਦਾ ਰਾਜ, ਲੋਕਾਂ ਦੇ ਰਾਜ ਤੋਂ ਅਸੀਂ ਗੱਲ ਕਰ, ਮੇਰਾ ਜਿਹੜਾ
मेरा कुछ होएगा, बाकी समाज का जो समाज है वो मेरा भी है। जी इस जी तरह का लेंदे गल करांगे ते फिर अस उस तरह उस तरह दी इस करके पार्टी तो गल जोड़िया जा सकती है, नहीं कि असी उसकी सियासत लैके ही अगे जाना है। गल्लां ने वो सीखनिया ने अंबेडकर गांधी चल रहे अंदोलन किसान के हो मजदूर के हो जिन्हें ने इन्हों सारे सीखते हुए लेंदे हुए एक नवे ढंग समाज की जितने सारे बराबर हो सारे डिग्निटी नाल जी विकास बराबर उसके उस तरह का सपना सोच के सी। जी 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 गुरदारा साहब तुसी बहुत सोहना एलैबरेट किया इस चीज़ नूं, पर आपां फिर उत्थे चलदे हां। इंडिया इज़ अ डेमोक्रेटिक सोशलिस्ट कंट्री है। जदों मान लो आपां आज़ादी तो कर लैने 1947 दे विच जिथे थोड़ा जिहा पार्ट कैपिटलिज़म दा सीगा, थोड़ा जिहा पार्ट जो है सोशलिज़म दा सीगा, वो पहले 20-25 साल गुरदारा साहब बहुत वधिया चलिया, पर उस तो बाद जिहड़ा पूरा प्रोसैस है या पूरा सिस्टम है वैनिश हो गया। वो ਉਹਦੇ ਕੀ ਕਾਰਨ ਰਹੇ ਹੋਣਗੇ? ਦੇਖੋ ਜੀ ਅਸੀਂ ਆਜ਼ਾਦੀ ਤੋਂ ਬਾਅਦ ਦੀ ਗੱਲ ਕਰਦੇ ਹਾਂ, ਅੱਜ ਕੇ ਡਾਕਟਰ ਰਾਮ ਨੋਰ ਕਿਆ ਜੀ ਸਤਿ ਸ੍ਰੀ ਅਕਾਲ ਰਾਈਟ ਪਤਚਾਏ ਤੇ ਕਾਂਗਰਸ ਦੇ ਵਿਦਨ ਵੀ ਕਾਂਗਰਸ ਸੋਸ਼ਲਿਸਟ ਪਾਰਟੀ ਦਾ ਉਸ ਤੋਂ ਪਾਰਟੀ ਬਣ ਗਈ। ਕੁਛ ਹੋ ਰਿਹਾ ਸੀ ਤੇ ਲੋਹੀਆ ਦਾ ਕੰਮ ਸਵਾਲ ਕਰ ਰਹੇ ਸੀ ਜਿਹੜੀ ਕਿਸ ਤਰ੍ਹਾਂ ਦੇ ਵਿਕਾਸ ਦਾ ਪੂਰਾ ਮਾਡਲ ਉਹ ਵੀ ਚੱਲ ਰਹੀ ਸੀ ਜੀ। ਵੱਡੇ ਵੱਡੇ ਕਾਰਖਾਨੇ ਸਭ ਕੁਛ ਵੱਡਾ ਵੱਡਾ ਜਿਹੜਾ ਪਬਲਿਕ, ਦੂਜੇ ਪਾਸੇ ਇੱਕ ਵਿਚਾਰ ਹੈ ਕਿ ਜਿਹੜਾ ਅਸੀਂ ਲੋਕ ਇੱਥੇ ਰਹਿੰਦੇ ਨੇ ਉਹਨਾਂ ਦੇ ਸੰਸਾਧਨਾਂ ਦੇ ਨਾਲ ਆਤਮ ਨਿਰਭਰ ਸਮਾਜ ਬਣਿਆ। ਗਾਂਧੀ ਕਰਨ ਵਿਚਾਰ ਸੀਗਾ, ਉਹ ਵਿਚਾਰ ਦੀ ਗੱਲ ਹੋ ਰਹੀ ਸੀ। ਇਹ ਸਾਰੀ ਗੱਲਾਂ ਉਦੋਂ ਧੀਰੇ ਧੀਰੇ ਰਾਜ ਦੇ ਵਿੱਚ ਸ਼ੁਰੂ ਕਿ ਜਿਹੜਾ ਸੋਸ਼ਲਿਸਟ ਉਹਦੇ ਵੀ ਜਾਏ ਜਾਂ ਕਾਰਪੋਰੇਟ ਆਉਣਾ ਸ਼ੁਰੂ ਹੋ ਗਈ ਸੀ, ਜਿਹੜੀ ਸੀ ਉਹ ਲੱਗਣੀ ਸ਼ੁਰੂ ਹੋ ਗਈ ਸੀ, ਸਮਝ ਪੜਨੀ ਸ਼ੁਰੂ ਹੋਈ ਜੀ। ਪੂੰਜੀ ਹੈ ਨਹੀਂ, ਪ੍ਰਾਈਵੇਟ ਸੈਕਟਰ ਦੇ ਲੋਕ ਪੂੰਜੀ ਲਾਣਗੇ ਤੇ ਵਿਕਾਸ ਹੋਏਗਾ। ਉਹਦੇ ਜਿਹੜੀ ਟਿਕਟ ਸੀ ਉਹ ਜਿਹੜਾ ਸਾਰਾ ਮਾਮਲਾ ਸਟੈਂਡ ਬਣਾ ਗਿਆ ਤੇ ਦੇਸ਼ ਹੁਣ ਤਾਂ ਬਿਲਕੁਲ ਚਰਮ ਤੇ ਪਹੁੰਚ। ਦਿੱਕਤ ਇੱਕੋ ਹੀ ਹੈ, ਪੂੰਜੀ ਕੇਂਦਰਿਤ ਸੈਂਟ੍ਰਿਕ ਸਾਰਾ ਡਿਵੈਲਪਮੈਂਟ ਦਾ ਮੋਟੋ ਹੈ ਜੀ ਜੀ ਜੀ। ਦੈਟ ਇਜ਼ ਦਾ ਕੁਐਸਚਨ, ਦੈਟ ਵਾਸ ਦਾ ਕੁਐਸਚਨ, ਦੈਟ ਇਜ਼ ਲੋਕ ਉਸ ਤੋਂ ਬਾਹਰ ਹੋ ਜਾਂਦੇ ਨੇ। ਇਸ ਜਿਹਦੀ ਇਹ ਵੀ ਨਹੀਂ ਕਿਹਾ ਜਾ ਸਕਦਾ ਫਾਇਲਰੀ ਸੀ ਕੈਪੀਟਲ ਤੇ ਹਿਊਮਨ ਪੀਪਲ, ਇਹ ਆਪਣੇ ਆਪ ਚ ਕਾਫੀ ਜ਼ਿਆਦਾ ਗਹਿਰੇ ਜਾ ਕੇ ਕਿਉਂਕਿ ਡਿਵੈਲਪਮੈਂਟ ਵਾਸਤੇ ਕੈਪੀਟਲ ਦੀ ਲੋੜ ਹੈ, ਪਰੰਤੂ ਨਾਲ ਨਾਲ ਲੋਕਾਂ ਦੇ ਇਸ ਕਰਕੇ ਕੈਪੀਟਲ ਦਾ ਇਸਤੇਮਾਲ ਹੋਵੇ ਕੈਪੀਟਲ ਉਹ ਲਾ ਕੇ ਕੰਮ ਕਰੇ। ਦੈਟ ਇਜ਼ ਦਾ ਹੋਲ ਕੁਐਸਚਨ। ਇਹ ਕਰੋਗੇ ਤੇ ਫਿਰ ਸਮ੍ਰਿਧ ਸਮਾਜ ਹੋਏਗਾ, ਡਿਵੈਲਪਮੈਂਟ ਡਿਗਨਿਟੀ ਹੋਏਗਾ, ਹੌਲੀ ਹੌਲੀ ਕੁਛ ਰਾਜਨੀਤਿਕ ਮਤਭੇਦ ਰਹੇ ਹੋਣਗੇ, ਕੁਛ ਅੱਡ ਪਾਰਟੀਆਂ ਬਣੀਆਂ ਹੋਣਗੀਆਂ ਉਸ ਤੋਂ ਬਾਅਦ, ਚਾਹੇ ਆਪਾਂ ਅਰਲੀ 70s ਦੀ ਕਰ ਲਈਏ ਜਾਂ ਲੇਟ 80s ਦੀ ਕਰ ਲਈਏ, ਕੁਛ ਵੀ ਨਵਾਂ ਚੀਜ਼ਾਂ ਆਈਆਂ ਹੋਣਗੀਆਂ, ਹਰ ਕੋਈ ਆਪ ਆਪਦਾ ਰਾਹ ਲੈ ਕੇ ਤੁਰਦਾ ਹੈ। ਪਰ ਆਪਾਂ ਜੇ ਮੌਜੂਦਾ ਸਿਚੁਏਸ਼ਨ ਦੀ ਗੱਲ ਕਰੀਏ, ਇਸ ਟਾਈਮ ਜਿਹੜੀ ਮੌਜੂਦਾ ਗਵਰਨਮੈਂਟ ਹੈ, ਹੋ ਸਕਦਾ ਬਹੁਤ ਕੰਮ ਚੰਗੇ ਕੀਤੇ ਹੋਣਗੇ, ਪਰ ਜਿਹੜਾ ਜਿਹੜਾ ਟੋਟਲ ਜਿਹੜਾ ਸੋਸ਼ਲਿਜ਼ਮ ਆ, ਕੈਪੀਟਲਿਜ਼ਮ ਆ, ਇਹ ਕੰਪਲੀਟ ਪ੍ਰਾਈਵੇਟਾਈਜੇਸ਼ਨ ਦੀ ਤਰਫ ਜਾ ਰਿਹਾ। ਜਿੱਡੀ ਵੱਡੀ ਪਾਪੂਲੇਸ਼ਨ ਆਪਾਂ ਲੈ ਕੇ ਬੈਠੇ ਹਾਂ ਉਸ ਕੰਟਰੀ 'ਚ, ਔਰ ਹਰ ਤਰ੍ਹਾਂ ਦਾ ਵਰਗ ਹੈ, ਜੇ ਤੁਸੀਂ ਜੰਮੂ ਕਸ਼ਮੀਰ ਤੋਂ ਸ਼ੁਰੂ ਹੋ ਜਾਓ ਤਾਂ ਆਲ ਦਾ ਵੇ ਮਦੁਰਾਈ ਚਲੇ ਜਾਓ, ਤਮਿਲਨਾਡੂ ਦਾ ਐਂਡ ਪਾਰਟ ਲੈ ਲਓ ਜਾਂ ਕੇਰਲਾ ਦਾ ਐਂਡ ਪਾਰਟ ਲੈ ਲਓ, ਕਿੰਨੇ ਤਰ੍ਹਾਂ ਦੇ ਵਰਗ ਨੇ, ਕਿੰਨੇ ਤਰ੍ਹਾਂ ਦੀ ਧਾਰਨਾਵਾਂ ਨੇ। ਜੇ ਆਹ ਸਭ ਕੁਛ ਪ੍ਰਾਈਵੇਟਾਈਜ਼ ਅਲ ਚਲਾ ਗਿਆ ਤਾਂ ਐਡੀ ਵੱਡੀ ਪਾਪੂਲੇਸ਼ਨ ਨੂੰ ਫੀਡ ਕਰਨਾ, ਬੈਟਰ ਐਜੂਕੇਸ਼ਨ ਦੇਣੀ, ਬੈਟਰ ਇੰਪਲੋਇਮੈਂਟ ਦੇਣੀ, ਇੱਕ ਇੱਕ ਇਹ ਗੌਰਮੈਂਟ ਕਿੱਥੋਂ ਤੱਕ ਕਾਮਯਾਬ ਹੋਊਗੀ ਤੁਹਾਨੂੰ ਲੱਗਦਾ, ਔਰ ਇਹ ਏਜੰਡਾ ਕਿੱਥੋਂ ਤੱਕ ਸਹੀ ਹੈ? ਚੰਗੀ ਤਰ੍ਹਾਂ ਐਲਾਬਰੇਟ ਕਰਿਓ ਜੀ। ਗੁਰਲਾਲ ਜੀ ਮੈਂ ਪਹਿਲਾਂ ਗੱਲ ਕਰ ਡਿਵੈਲਪਮੈਂਟ ਹੋਏਗਾ, ਫਿਰ ਜਿਹੜਾ ਕੁਛ ਰਿਸਦਾ ਰਿਸਦਾ ਜਿਹੜਾ ਕੁਛ ਲੋਕਾਂ ਨੂੰ ਜ਼ਿਆਦਾ ਫਾਇਦਾ ਹੋਏਗਾ ਜਿਹਨਾਂ ਦੇ ਉਹਨਾਂ ਦੇ ਜਦੋਂ ਢਿੱਡ ਭਰ ਜਾਣਗੇ ਉਹ ਕੁਛ ਰਿਸਦਾ ਹੋਇਆ ਬਚਿਆ ਹੋਇਆ ਤੱਕ ਆ ਜਾਏਗੀ। ਸਮਝ ਇਹ ਬਣਦੀ ਕਿ ਡਿਵੈਲਪਮੈਂਟ ਕਰਨ ਵਾਸਤੇ ਲੋੜ ਹੈ ਬਹੁਤ ਸਾਰੇ ਜੋ ਕੈਪੀਟਲ ਸਟੇਟ ਕੋਲ ਵੀ ਆਏ, ਪ੍ਰਾਈਵੇਟ ਸੈਕਟਰ ਦੇ ਵਿੱਚ
ਸੀ ਲੈਣਾ ਹੈ ਪ੍ਰਾਈਵੇਟ ਸੈਕਟਰ ਤੋਂ ਕੈਪੀਟਲ ਸਭ ਤੋਂ ਵੱਧ ਸਕਦੀ ਹੈ ਪ੍ਰਾਈਵੇਟ ਸੈਕਟਰ ਦੀ ਕੈਪੀਟਲ ਬਾਹਰ ਨਹੀਂ ਕਰ ਸਕਦੇ ਤਾਂ ਕੋਈ ਕੈਪੀਟਲ ਹੈ ਉਹ ਨਹੀਂ ਕਰ ਸਕਦੇ ਕਿ ਡਵੈਲਪਮੈਂਟ ਆਇਆ ਹੀ ਦਾ ਕਿ ਬਚੇ ਪਰ ਸਭ ਤੋਂ ਵੱਡਾ ਸਵਾਲ ਹੁੰਦਾ ਹੈ ਕਿਹੜਾ ਕੰਟਰੋਲ ਕਰੇਗੀ ਪੂਰੀ ਇਕਨੋਮੀ ਨੂੰ ਕੀ ਕੰਟਰੋਲ ਕਰੇਗੀ ਲੋਕਾਂ ਦੇ ਹਿੱਤਾਂ ਦੇ ਉੱਤੋਂ ਦੀ ਸੋਚੇਗੀ ਜੀ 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 स्वागत जी ਤੁਹਾਡਾ ਸਾਰਿਆਂ ਦਾ ਫੇਰ ਪ੍ਰੋਗਰਾਮ ਓਪਨ ਪਲੇਟਫਾਰਮ ਜਸ ਪੰਜਾਬੀ ਤੇ ਮੈਂ ਤੁਹਾਡਾ ਗੁਰਲਾਲ ਹਾਜ਼ਰ ਹੁਣਾ ਟਿਊਜ਼ਡੇ ਵੈਂਸਡੇ ਥਰਸਡੇ ਸ਼ਾਮ ਨੂੰ 9 ਵਜੇ ਪੈਸੀਫਿਕ ਟਾਈਮ ਸਾਡੇ ਕੈਲੀਫੋਰਨੀਆ ਸਟੂਡੀਓ ਤੋਂ ਆਪਣੇ ਨਾਲ ਜੁੜੇ ਹੋਏ ਨੇ ਸੀਨੀਅਰ ਐਡਵੋਕੇਟ ਪੰਜਾਬ ਹਰਿਆਣਾ ਹਾਈ ਕੋਰਟ ਸ਼੍ਰੀ ਰਾਜੀਵ ਗੁਦਾਰਾ ਜੀ ਥੋੜੀ ਇਸ਼ੂਜ਼ ਆ ਰਹੇ ਸੀ ਵੌਇਸ ਦੇ ਵਿੱਚ ਤੇ ਆਪਾਂ ਕੋਸ਼ਿਸ਼ ਕਰਾਂਗੇ ਹੁਣ ਬੈਟਰ ਗੁਦਾਰਾ ਸਾਹਿਬ ਮੈਂ ਇੱਕ ਕੁਐਸਚਨ ਦੁਬਾਰਾ ਪੁੱਛੂਗਾ ਦਰਸ਼ਕਾਂ ਦੀਆਂ ਕਾਲਾਂ ਆਈਆਂ ਇੱਥੇ ਕਿ ਆਵਾਜ਼ ਨਹੀਂ ਸਹੀ ਆ ਰਹੀ ਸੀ ਮੇਰਾ ਤੁਹਾਡੇ ਤੇ ਇੱਕ ਕੁਐਸਚਨ ਹੈ ਕਿ ਇੰਡੀਆ ਇਜ਼ ਅ ਡੈਮੋਕਰੈਟਿਕ ਐਂਡ ਸੋਸ਼ਲਿਸਟ ਪਾਰਟੀ ਉਹ ਜਿਹੜਾ ਜਦੋਂ ਆਪਾਂ ਆਜ਼ਾਦ ਹੋਏ ਸੀ 20-25 ਸਾਲ ਪਹਿਲਾਂ ਕੈਪੀਟਲਿਜ਼ਮ ਅਤੇ ਸੋਸ਼ਲਿਜ਼ਮ ਬੜਾ ਵਧੀਆ ਚੱਲਿਆ ਪਰ 20-25 ਸਾਲ ਬਾਅਦ ਕੰਪਲੀਟ ਵੈਨਿਸ਼ ਹੋ ਗਿਆ ਕੀ ਕਾਰਨ ਰਹੇ ਹੋਣਗੇ ਸਰ ਦੇਖੋ ਜੀ ਇੱਕ ਮੈਨੂੰ ਲੱਗਦਾ ਕਿ 20-25 ਸਾਲ ਦੇ ਵਿੱਚ ਬੜੇ ਸਵਾਲ ਸਕੇ ਧਿਆਨ ਰੱਖਣਾ ਚਾਹੀਦਾ ਦੂਜਾ ਜਿਹੜਾ ਅਸੀਂ ਡੈਮੋਕਰੈਟਿਕ ਗੱਲ ਕਰਦੇ ਹਾਂ ਡੈਮੋਕ੍ਰੇਸੀ ਤੋਂ ਮੈਨੂੰ ਲੱਗਦਾ ਕਿ ਬਹੁਤ ਸਾਰੇ ਸਵਾਲਾਂ ਦਾ ਬਾਅਦ ਹੋਰ ਫਿਰ ਜਵਾਬ ਤੋਂ ਬਾਅਦ ਵੀ ਅੱਗੇ ਵੱਧ ਰਹੀ ਹੈ ਉਹਦੀ ਬਹੁਤ ਸਾਰੇ ਨਏ ਡਾਇਮੈਂਸ਼ਨ ਆ ਰਹੀਆਂ ਇੱਕ ਪਾਸੇ ਡੈਮੋਕ੍ਰੇਸੀ ਤੇ ਬਹੁਤ ਆ ਟੇਸਟ ਹੋਏ ਦੂਜੇ ਪਾਸੇ ਆਰਗੂਮੈਂਟ ਫॉर ਡੈਮੋਕ੍ਰੇਸੀ ਜੀ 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 ਇਸ ਕਰਕੇ ਦੋਵੇਂ ਗੱਲਾਂ ਨਾਲ ਨਾਲ ਚੱਲ ਰਹੀਆਂ ਦੂਜੇ ਪਾਸੇ ਜੇ ਸੋਸ਼ਲਿਜ਼ਮ ਦੀ ਗੱਲ ਕਰੀਏ ਸੋਸ਼ਲਿਜ਼ਮ ਦੇ ਨਾਲ ਨਾਲ ਜਿਹੜੇ ਪ੍ਰਾਪਤੀ ਦੀ ਗੱਲ ਉਹਦੇ ਸਾਡੇ ਜਿਹੜੀ ਡਵੈਲਪਮੈਂਟ ਦੀ ਚਾਹ ਹੈ ਜੀ ਜਿਸ ਨਾਲ ਵਿਕਾਸ ਅਸੀਂ ਜ਼ਿਆਦਾ ਬਿਹਤਰ ਜੀਵਨ ਜੀ ਸਕੀ ਇਹ ਚਾਹ ਵੀ ਹਿਊਮਨ ਬੀਂਗ ਦਾ ਨੇਚਰਲ ਫੈਨੋਮਿਨਾ ਹੈ ਉਹ ਦੋਵਾਂ ਦਾ ਜਿਹੜਾ ਟਕਰਾ ਆਇਆ ਸਰਕਾਰਾਂ ਨੇ ਵੀ ਇੱਕ ਡਵੈਲਪਮੈਂਟ ਵਾਸਤੇ ਕੈਪੀਟਲ ਕਿਪਾਵੇ ਫਿਰ ਕੈਪੀਟਲ ਨੂੰ ਜਿਹੜਾ ਉਸ ਪ੍ਰਾਈਵੇਟ ਹੱਥ ਤੋਂ ਜਿਹੜੇ ਕੈਪੀਟਲ ਸਿੱਧੂ ਵੀ ਲੈਣ ਦੀ ਗੱਲ ਕਰਦੇ ਨੇ ਉਹਦੇ ਵਿੱਚ ਧੀਰੇ ਧੀਰੇ ਪਰਿਵਰਤਨ ਹੁੰਦੇ ਜਿੱਤੇ ਕਾਨੂੰਨ ਦੇ ਵਿੱਚ 91 ਦੇ ਵਿੱਚ ਆ ਕੇ ਦਿੱਤਾ ਹੋ ਗਿਆ ਕਿ ਕੈਪੀਟਲ ਜਿਹੜੀ ਹੈ ਉਹ ਕੁਝ ਪ੍ਰਾਈਵੇਟ ਹੈਂਡਸ ਉਸਾ ਤੋਂ ਲੈ ਲਈ ਗਈ ਲੈਣ ਦੀ ਗੱਲ ਉੱਪਰ ਕਰ ਦਿੱਤਾ ਹੁਣ ਕੈਪੀਟਲ ਲੈਣ ਤੋਂ ਬਾਅਦ ਕੋਈ ਗੱਲ ਹੈ ਕਿ ਤੁਸੀਂ ਉਸ ਡਵੈਲਪਮੈਂਟ ਨੂੰ ਵੀ ਰੱਖੋਗੇ ਕਿ ਉਹ ਡਵੈਲਪਮੈਂਟ ਦੇ ਵਿੱਚ ਮਾਰਜਨਲਾਈਜ਼ ਤੇ ਹੋਰ ਮਾਰਜਨਲਾਈਜ਼ ਕਰਕੇ ਜਿਹਨੇ ਕੈਪੀਟਲ ਲਾਈ ਹੈ ਉਹ ਜ਼ਿਆਦਾ ਦੇਗਾ ਸਾਰਾ ਕੁਝ ਇਕੱਠਾ ਕਰ ਅਨਫੋਰਚੂਨੇਟ ਗੱਲ ਹੋਈ ਸਾਡੀ ਜਿਹੜੀ ਕੈਪੀਟਲ ਅਸੀਂ ਲਈ ਉਹ ਇਹਨਾਂ ਤੋਂ ਸ਼ਰਤਾਂ ਲਾਏ ਜੀ ਕਰਨ ਵਾਲਿਆਂ ਨੂੰ ਸਾਰੇ ਅਧਿਕਾਰ ਦੀ ਤੋਂ ਕੈਪੀਟਲ ਦੇ ਡਵੈਲਪਮੈਂਟ ਤੋਂ ਜਿਹੜਾ ਫਾਇਦੇ ਉਹ ਸਾਰੇ ਆਪ ਵਿੱਚ ਪਾਣੇ ਸ਼ੁਰੂ ਇਹ ਸਾਡੇ ਨਾਲ ਲਗਾਤਾਰ ਉਸੇ ਦੇ ਨਾਲ ਹੀ ਦੇਖੋ ਵੀ ਜਦੋਂ ਵੱਡੇ ਕਾਰਖਾਨੇ ਇਹਨਾਂ ਦੇ ਖਿਲਾਫ ਜਦੋਂ ਆਵਾਜ਼ ਉੱਠੀ ਸੀ ਸ਼ੁਰੂ ਤੋਂ ਹੀ ਜੀ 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 ਮੁਤਾਬਿਕ ਲੋਕਾਂ ਦੀ ਜੀਵਤਾਂ ਦੇ ਮੁਤਾਬਿਕ ਲੋਕਲ ਲੈਵਲ ਤੇ ਡਵੈਲਪਮੈਂਟ ਦੇ ਜੋ ਗਾਈਡਲਾਈਨ ਛੋਟੇ ਹੁੰਦੇ ਗਾਈਡਲਾਈਨ ਤੇ ਇਸੇ ਤਰ੍ਹਾਂ ਜੇ ਕਿਸੇ ਪਾਸੇ ਵੱਡੇ ਵੱਲ ਜਾਏ ਲੋਕਲ ਵਿਵਸਥਾ ਕਰਦਾ ਇਹ ਆਰ ਕੋ ਤੋਂ ਵੀ ਸਿੱਧਾ ਜਿਹੜਾ ਡਵੈਲਪਮੈਂਟ ਵਿੱਚ ਡਿਗਨਿਟੀ ਉਹ ਡਿਪੈਂਡ ਕਰਦਾ ਕਿ ਕੈਪੀਟਲ ਜਿਹੜੀ ਡਵੈਲਪਮੈਂਟ ਵਾਸਤੇ ਚਾਹੀਦੀ ਹੈ ਉਹ ਵੀ ਹੋਵੇ ਉਹ ਆਵੇ ਉਹ ਪ੍ਰਾਈਵੇਟ ਹੈਂਡਸ ਤੋਂ ਲੈ ਕੇ ਆਣੀ ਉਹ ਤੱਕ ਆਏ ਜੀ ਜਦੋਂ ਤੱਕ ਕੈਪੀਟਲ ਹੈਗੀ ਪਰ ਉਹ ਜਦੋਂ ਆਵੇ ਉਹਦੇ ਸਾਰੇ ਬੈਂਕ ਕੰਪਲੀਟਲੀ ਉਹ ਆਪਦੇ ਹੱਥ ਇਕੱਠੇ ਨਾ ਕਰਦੇ ਜੀ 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 ਆਦਨ ਨੇ ਸਾਡੇ ਨੈਟ ਉਹਨਾਂ ਤੇ ਇਸ ਤਰ੍ਹਾਂ ਕਬਜ਼ਾ ਨਾ ਕਰਦੇ ਕੈਪੀਟਲ ਆ ਕੇ ਮਾਜਮੀ ਦੇ ਦੇ ਉਸ ਕਿਤੇ ਜ਼ਿਆਦਾ ਬਟਾਈ ਸਕਦਾ ਉਹ ਰਿਹਾ ਹੈ ਕੈਪੀਟਲ ਇਹ ਜਿਹੜੀ ਦੇਸ਼ਤਾ ਉਹਦੇ ਵਿੱਚ ਕੈਪੀਟਲ ਇਸਤੇਮਾਲਦੀ ਹੈ ਦੈਟਸ ਅ ਬੇਸਿਕ ਪੁਆਇੰਟ ਜੀ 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 ਐਲਾਬੋਰੇਟ ਸੋਹਣਾ ਕੀਤਾ ਥੋੜ੍ਹੀ ਜਿਹੀ ਇਸ਼ੂ ਹੈਗੀ ਉਸ 'ਚ ਪਰ ਕਾਫੀ ਕਲੀਅਰ ਹੈ ਪਹਿਲਾਂ ਨਾਲੋਂ ਆਪਾਂ ਗੁਰਦਾਰਾ ਸਾਹਿਬ ਗੱਲ ਕਰਦੇ ਹਾਂ ਫਿਰ ਮੈਂ ਜਿਹੜਾ ਥਰਡ ਕੁਐਸਚਨ ਹੈ ਕਿ ਆਪਾਂ ਉਹ ਗੱਲ ਕਰ ਲਈ ਹੈ ਕਿ ਉਹ 20-25 ਸਾਲ ਚੱਲੀ ਵੈਨਿਸ਼ ਕਰ ਲਾ ਤੁਸੀਂ ਕਾਰਨ ਦੱਸਦੇ ਆਪਾਂ ਹੁਣ ਮੌਜੂਦੇ 2021 ਚ ਆਉਂਦੇ ਹਾਂ 2021 ਚ ਆਉਂਦੇ ਹਾਂ ਜਿਹੜੀ ਕਰੰਟ ਗਵਰਨਮੈਂਟ ਹੈ ਹੋ ਸਕਦਾ ਬਹੁਤ ਚੰਗੇ ਕੰਮ ਕੀਤੇ ਹੋਣ ਕਿਸੇ ਲਈ ਚੰਗੇ ਕੀਤੇ ਹੋਣ ਕਿਸੇ ਨਾ ਚੰਗੇ ਲੱਗਣ ਬਾ ਆਪਾਂ ਛੱਡ ਦਿਓ ਪਰ ਜਿਹੜੀ ਸਿਚੁਏਸ਼ਨ ਇਸ ਟਾਈਮ ਹੈ ਜਿਹੜੀ ਕਰੰਟ ਗਵਰਨਮੈਂਟ ਆ ਉਹ ਜਿਹੜਾ ਸੋਸ਼ਲਿਜ਼ਮ ਹੈ ਅਤੇ ਕੈਪੀਟਲਿਜ਼ਮ ਹੈ ਕੰਪਲੀਟ ਜਿਹੜਾ ਪ੍ਰਾਈਵੇਟਾਈਜੇਸ਼ਨ ਦੇ ਵੱਲ 100% ਤੁਲੀ ਹੋਈ ਹੈ ਹੋ ਸਕਦਾ ਉਹਨਾਂ ਨੂੰ ਕੋਈ ਫਾਇਦਾ ਲੱਗਦਾ ਹੋਵੇ ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਐਜ਼ ਅ ਕਮਿਊਨਿਟੀ ਮੈਂਬਰ ਕਿ ਐਡਾ ਵੱਡਾ ਦੇਸ਼ ਆ ਐਡੇ ਵੱਡੇ ਵਰਗ ਨੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਕੀ ਇਹ ਏਜੰਡਾ ਕਾਮਯਾਬ ਹੋਊਗਾ ਜਾਂ ਜੇ ਹੋ ਗਿਆ ਕੀ ਲੋਕ ਇਹਨੂੰ ਐਕਸੈਪਟ ਕਰਨਗੇ ਆਪਾਂ ਕਿਸਾਨ ਅੰਦੋਲਨ ਨੂੰ ਇੱਕ ਵਾਰ ਇੱਕ ਪਾਸੇ ਛੱਡ ਦਿੰਦੇ ਹਾਂ ਆਪਾਂ ਸਿਰਫ ਤੋਂ ਸਿਰਫ ਆ ਗੱਲ ਕਰਦੇ ਹਾਂ ਪ੍ਰਾਈਵੇਟਾਈਜੇਸ਼ਨ ਦੀ ਦੇਖੋ ਸਾਰੀ ਗੱਲ ਜਿਹੜੀ ਹੈ ਨਾ ਜੀ ਅੱਜ ਜਿੰਦਾ ਬੰਦਾ ਜਿਹੜਾ ਵਿਅਕਤੀ ਹੈ ਉਹਦੇ ਵਾਸਤੇ ਬਿਹਤਰ ਜੀਵਨ ਕੀ ਹੈ ਜਦੋਂ ਫ੍ਰੀडम ਫਰ ਪੌਂਡ ਆਪਾਂ ਤੋਂ ਮੁਕਤੀ ਉਹਨੂੰ ਮਿਲੇ ਐਂਡ ਫ੍ਰੀडम ਫਰ ਕੇਅਰ
ਡਰ ਤੋਂ ਵੀ ਮੁਕਤੀ ਮਿਲੇ। ਇਹ ਦੋਵੇਂ ਗੱਲਾਂ ਹਰ ਇਨਸਾਨ ਚਾਹਦਾ ਹੈ। ਰਾਈਟ, ਇਹ ਹੋਵੇ ਤੇ ਫਿਰ ਵਿਦ ਡਿਗਨਿਟੀ ਹੁੰਦੀ ਹੈ, ਡਵਲਪਮੈਂਟ ਵਿਦ ਡਿਗਨਿਟੀ ਹੋਏਗਾ। ਹੁਣ ਜਿਹੜਾ ਸਾਡਾ ਸਿਸਟਮ ਚੱਲ ਰਿਹਾ ਬੜੇ ਲੰਬੇ, ਇਸ ਸਰਕਾਰ ਨੇ ਆਉਣ ਤੋਂ ਬਾਅਦ ਉਹਨੂੰ ਬਹੁਤ ਤੇਜ਼ ਕਰ ਦਿੱਤਾ, ਬਿਲਕੁਲ ਓਪਨ ਕਰ ਦਿੱਤਾ। ਉਹਦੇ ਵਿੱਚ ਇੱਕ ਦੂਜੀ ਕਿਹਾ ਕੁਛ ਪਾਉਣ ਦੀ ਗੱਲ ਵੀ ਨਹੀਂ ਕਰਦੇ। ਇਹ ਪੂਰੇ ਸਿਸਟਮ ਫਰੀਡਮ ਫੋਰ ਵਾਂਟ ਜਿਹੜੀ ਹੈ ਉਹ ਮਿਲ ਨਹੀਂ ਰਹੀ, ਬਲਕਿ ਫਰੀਡਮ ਦੇ ਉੱਤੇ ਡੋਮੀਨੈਂਸ ਜਿਹੜੀ ਹੈ ਉਹ ਲੋਕਾਂ ਦੀ ਬਹੁਤ ਜ਼ਿਆਦਾ ਹੈ। ਡੋਮੀਨੈਂਸ ਤੋਂ ਫਰੀਡਮ ਨਹੀਂ ਹੋ ਰਹੀ, ਵੋਟ ਤੋਂ ਫਰੀਡਮ ਨਹੀਂ ਹੋ ਰਹੀ, ਫੇਅਰ ਤੋਂ ਫਰੀਡਮ ਨਹੀਂ ਹੋ ਰਹੀ ਜੀ। ਸਾਰਾ ਕੁਛ ਉਹਨਾਂ ਦੇ ਹੱਥ ਸੌਂਪਿਆ ਜਾ ਰਿਹਾ ਜਿਹਨਾਂ ਕੋਲ ਪੈਸਾ ਹੈ, ਸਾਰਾ ਕੁਛ ਇਸ ਤਰ੍ਹਾਂ ਸਿਰਜਿਆ ਜਾ ਰਿਹਾ। ਜਿਹਨਾਂ ਕੋਲ ਪੈਸਾ ਹੈ ਉਹ ਪੈਸੇ ਲਾਣਗੇ, ਜਿਹਨਾਂ ਕੋਲ ਪੈਸੇ ਕੋਲ ਜਿੰਨਾ ਪੈਸਾ ਬਣਾ ਸਕਦੇ ਨੇ ਬਣਾ ਲੈਣਾ। ਜਦੋਂ ਪੈਸਾ ਬਣਾ ਰਹੇ ਹੋਣਗੇ ਤਾਂ ਜਦੋਂ ਉਹਨਾਂ ਲੱਗੇਗਾ ਕਿਸੇ ਹੋਰ ਪੈਸਾ ਹੈ ਤੇ ਉਹਦੇ ਪੈਸਾ ਡਬਲ ਜਾਂ ਟ੍ਰਿਪਲ ਜਾਂ ਕਈ ਕੰਮ ਹੈ ਉਹ ਦੇ ਦੇਣਗੇ। ਜੇ ਉਹਨਾਂ ਲੱਗਦਾ ਤੁਹਾਨੂੰ ਬਿਨਾਂ ਪੈਸੇ ਦਿੱਤੇ ਆ ਉਹਨਾਂ ਦਾ ਕੰਮ ਚੱਲਦਾ ਤਾਂ ਉਹ ਨਹੀਂ ਦੇਣਗੇ। ਨਹੀਂ ਦੇਣਗੇ। ਰਾਈਟ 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 ਜਿਹੜੇ ਸਾਡੇ ਨੈਚੁਰਲ ਰਿਸੋਰਸ ਜਿਹੜੇ ਜਿਹੜੇ ਸਟੇਟ ਦੇ ਜਿਹੜੇ ਲੋਕਾਂ ਦੇ ਜੀ ਉਹ ਤੋਂ ਕਬਜ਼ਾ ਵੀ ਕਰ ਰਹੇ ਨੇ। ਇਹ ਨਾ ਭੁੱਲੀਏ ਆਪਾਂ ਜਦੋਂ ਤੁਸੀਂ ਆਪਾਂ ਜਿਹੜੀ ਟੈਕਨੀਕ ਦਾ ਹੁਣ ਇਸਤੇਮਾਲ ਕਰ ਰਹੇ ਹਾਂ 4G 5G ਜਿਹੜੇ ਆਏ ਇਹ ਤਾਂ ਕੰਪਨੀ ਇਹ ਤਾਂ ਕੰਪਿਊਟਰ ਦੇ ਟੈਕਸ ਕਾਰਪੋਰੇਟ ਦੇਣਗੇ, ਪਰ ਸਟੇਟ ਉਹਨਾਂ ਨੂੰ ਦਿੰਦੀ ਹੈ ਕੁਝ ਪੈਸਾ ਲੈ ਲੈਂਦੀ। ਜੀ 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 ਹਾਂਜੀ ਜੇ ਤੱਕ ਉਹ ਇਸਤੇਮਾਲ ਕਰ। ਇਸੇ ਤਰ੍ਹਾਂ ਆਪਾਂ ਕਿਸਾਨੀ ਮੁਕਤੀ ਗੱਲ ਕਰਾਂਗੇ। ਜਿਹੜਾ ਪੂਰਾ ਦਾ ਪੂਰਾ ਸਿਸਟਮ ਹੈ ਜੀ ਉਹਨੂੰ ਤੁਸੀਂ ਇਸਤੇਮਾਲ ਕਿਵੇਂ ਕਰਦੇ ਹੋ ਕਿ ਤੁਸੀਂ ਉਹਦੇ ਵਿੱਚ ਕੁਝ ਡਿਫਰੈਂਟ ਬਟਸ ਲਾਉਂਦੇ ਹੋ ਕਿ ਤੁਸੀਂ ਕੰਡੀਸ਼ਨ ਲਾ ਰਹੇ ਹੋ ਕਿ ਅਲਟੀਮੇਟਲੀ ਲੋਕਾਂ ਤੱਕ ਕਿਵੇਂ ਜਾਏਗਾ। ਜੀ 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 ਗੁਰਦਾਰਾ ਸਾਹਿਬ, ਮੈਂ ਉਸੇ ਸਬਜੈਕਟ 'ਤੇ ਤੁਹਾਨੂੰ ਫਿਰ ਇੱਕ ਕੁਐਸਚਨ ਪੁੱਛਦਾ ਕਿ ਤੁਸੀਂ ਕਿਹਾ ਕਿ ਜਿਹੜੀ ਫਰੀਡਮ ਹੈ ਉਹ ਚਾਹੇ ਕਿਸੇ ਫੀਲਡ 'ਚ ਲੈ ਲਈਏ ਉਹ ਪ੍ਰਾਈਵੇਟ ਹੱਥਾਂ 'ਚ ਜਾ ਰਹੀ ਹੈ। ਡੈਮੋਕ੍ਰੇਸੀ ਐਜ਼ ਐਡਵੋਕੇਟ, ਡੈਮੋਕ੍ਰੇਸੀਜ਼ ਦੇ ਵਿੱਚ ਅਕੋਰਡਿੰਗ ਟੂ ਕੰਸਟੀਟਿਊਸ਼ਨ ਉਹਦੇ ਵਿੱਚ ਕੋਈ ਇੱਦਾਂ ਦੀ ਕਲੌਜ਼ ਹੈਗੀ ਕਿ ਜਿੱਥੇ ਤੁਸੀਂ ਸੁਪਰੀਮ ਕੋਰਟ ਜਾ ਸਕਦੇ ਹੋ ਕਿ ਇੱਥੇ ਆਪਣੀ ਡੈਮੋਕ੍ਰੇਸੀ ਨੂੰ ਖਤਰਾ ਹੈ, ਔਰ ਲੋਕ ਗਏ ਵੀ ਹੋਣਗੇ ਸ਼ਾਇਦ ਜੇ ਕਾ ਸਕਾ ਕਿ ਇੱਦਾਂ ਦਾ ਕੋਈ ਹੈਗਾ ਸਿਸਟਮ ਦੇ ਵਿੱਚ ਕੋਈ ਕਾਨੂੰਨ ਹੈਗਾ ਹੈ। ਜਦੋਂ 1950 ਦਾ ਸੰਵਿਧਾਨ ਲਾਗੂ ਹੋਇਆ ਸੀਗਾ ਉਸ ਦੇ ਵਿੱਚ ਕਿਤੇ ਨਾ ਕਿਤੇ ਲਿਖਿਆ ਕਿ ਕਿਤੇ ਡੈਮੋਕ੍ਰੇਸੀ ਨੂੰ ਖਤਰਾ ਹੋਵੇ ਅਸੀਂ ਪ੍ਰਾਈਵੇਟਾਈਜੇਸ਼ਨ ਜਾ ਰਹੇ ਹਾਂ, ਕੈਪੀਟਲਿਜ਼ਮ ਜਿਹੜਾ ਹੈਗਾ ਪੂਰਾ ਦਾ ਪੂਰਾ ਪ੍ਰਾਈਵੇਟ ਹੱਥਾਂ 'ਚ ਜਾ ਰਿਹਾ ਆ। ਹਾਲਾਂਕਿ ਕਿਤੇ ਨਾ ਕਿਤੇ ਫੇਲੀਅਰ ਸਿਸਟਮ ਹੈਗਾ, ਚਾਹੇ ਤੁਸੀਂ ਯੂਰਪ ਨੂੰ ਲੈ ਲਓ ਚਾਹੇ ਅਮੈਰੀਕਾ ਨੂੰ ਲੈ ਲਓ ਜਿੱਥੇ ਅਸੀਂ ਬੈਠੇ ਹਾਂ। ਕੀ ਕੁਛ ਲੋਕ, ਇੱਕ ਤਾਂ ਅੰਦੋਲਨ ਚੱਲ ਹੀ ਰਹੇ ਆ ਆਪਦੀ ਪ੍ਰੋਟੈਸਟ ਕਰ ਰਹੀ ਹੈ ਜਿਹੜਾ ਉਹਨਾਂ ਦਾ ਡੈਮੋਕ੍ਰੈਟਿਕ ਹੱਕ ਹੈ, ਪਰ ਕਾਨੂੰਨੀ ਤੌਰ 'ਤੇ ਵੀ ਕੋਈ ਤੁਸੀਂ ਜਾ ਕੇ ਸੁਪਰੀਮ ਕੋਰਟ 'ਚ ਰਿਟ ਪਾ ਸਕਦੇ ਹੋ ਇਹਦੇ ਵਾਸਤੇ? ਦੇਖੋ ਜੀ, ਉਹਦੇ ਸੰਵਿਧਾਨਿਕ ਜਿਹੜੀ ਵਿਵਸਥਾ ਡੈਮੋਕ੍ਰੈਟਿਕ ਵਿਵਸਥਾ ਉਹ ਵਿਵਸਥਾ ਕੀ ਕਹਿੰਦੀ? ਲੋਕ ਸਰਕਾਰਾਂ ਚੁਣਨਗੇ, ਲੋਕਾਂ ਦੇ ਹਿੱਤਾਂ ਦੇ ਵਿੱਚ ਸਰਕਾਰਾਂ ਦੀ ਇੱਕ ਡੈਮੋਕ੍ਰੇਸੀ ਦਾ ਐਸਪੈਕਟ। ਜੀ ਜੀ ਜੀ, ਲੋਕ ਸਰਕਾਰਾਂ ਡੈਮੋਕ੍ਰੈਟਿਕ ਪ੍ਰੋਸੈਸ ਨਾਲ ਚੁਣਨਗੀਆਂ, ਲੋਕਾਂ ਦੇ ਸਮਾਜ ਦੇ ਜਿਹੜੇ ਰਾਈਟ ਦਾ ਹੱਕ ਹੁੰਦੀਆਂ ਇਹ ਬੇਸਿਕ ਹੁੰਦਾ, ਡੈਮੋਕ੍ਰੈਟ ਅਧਿਕਾਰਾਂ ਦਾ ਕਾਰਨ ਹੁੰਦਾ ਹੈ, ਪ੍ਰੈਸ਼ਨ ਹੁੰਦਾ ਹੈ। ਉੱਥੇ ਲੋਕ ਜਦੋਂ ਜਾਂਦੇ ਨੇ ਕੋਰਟ ਕਈ ਵਾਰ ਸੁਣ ਲੈਂਦੇ, ਕਈ ਵਾਰ ਨਹੀਂ ਵੀ ਸੁਣਦੇ। ਬਟ ਇੱਕ ਦੂਜਾ ਐਸਪੈਕਟ ਇਹ ਹੈ ਕਿ ਸਟੇਟ ਜਿਹੜੀ ਪੋਲਿਸੀ ਬਣਾਉਂਦੀ ਹੈ ਪਰਟੀਕੁਲਰਲੀ ਬਣਾਉਂਦੀਆਂ ਨੇ ਉਸ ਉਹਦੇ ਵਿੱਚ ਦਖਲ ਇਹ ਕਹਿ ਕੇ ਨਹੀਂ ਦੇਣਗੀਆਂ ਕਿ ਜੀ ਕਾਰਪੋਰੇਟ ਦਾ ਪੋਲੀਟੀਕਲ ਇਹ ਇਕਨੋਮਿਕ ਪੋਲਿਸੀ ਪੋਲਿਸੀ ਮੈਟਰ ਇੰਟਰਫੇਅਰ ਨਹੀਂ ਕਰ ਸਕਦੇ। ਜੀ ਜਿਵੇਂ ਲੇਟੈਸਟ ਕਹਿ ਲਓ ਜਿਹੜਾ ਡੀਮੋਨੇਟਾਈਜੇਸ਼ਨ ਹੋਇਆ ਇੰਡੀਆ, ਜੀ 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 ਪਾਉਂ ਗੱਲ ਸੀ, ਪਰ ਉਹਨਾਂ ਦੇ ਇੰਟਰਸਟ ਜਿਹੜਾ ਸੀ ਕਿਸ ਤਰ੍ਹਾਂ ਰੋਕ ਦਿੱਤਾ ਕਿ ਕਿਸ ਤਰ੍ਹਾਂ ਚੇ ਨਾ ਦਿਓ, ਪਰ ਉਸ ਦੌਰ ਦੇ ਇੰਟਰਸਟ ਤੇ ਕਿਹਾ ਇਹ ਕੋਰਟ ਨੇ ਕੱਲ ਫੈਸਲਾ ਕੀਤਾ ਸੀ, ਉਹਨਾਂ ਨੇ ਕਿਹਾ ਕੰਪਾਊਂਡ ਇੰਟਰਸਟ ਤੇ ਹੈ, ਪਰ ਸਰਕਾਰ ਦਾ ਜਿਹੜਾ ਸੀ ਇੰਟਰਸਟ ਤੇ ਕਹਿ ਸਕਦੇ ਹੋ, ਉਹ ਤੋਂ ਉਹਨਾਂ ਨੇ ਕਿਹਾ ਅਸੀਂ ਕੁਛ ਨਹੀਂ ਕਹਾਂਗੇ ਕਿਉਂਕਿ ਉਹ ਇਕਨੋਮਿਕ ਪਾਲਿਸੀ ਸਟੇਟ। ਇਸੇ ਤਰ੍ਹਾਂ ਲੌਂਗ ਬੈਕ ਮਾਲਕ ਦੇਸ਼ ਦੀ ਉਹਨੂੰ ਪ੍ਰਾਈਵੇਟ ਹੈਂਡਸ ਦੇ ਵਿੱਚ ਸਬਸਟ੍ਰੈਕਟ ਕਰਕੇ ਵੇਚ ਦਿੱਤਾ ਗਿਆ। ਜੀ ਜੀ, ਮੈਂ ਇਸ ਕਰਕੇ ਕਹਿਣਾ ਚਾਹੁੰਦਾ ਜਿਹੜੀ ਡੈਮੋਕ੍ਰੇਸੀ ਹੁੰਦੀ ਹੈ ਸਾਡੇ ਡੈਮੋਕ੍ਰੇਸੀ ਚਲਾਉਣ ਵਾਸਤੇ, ਪਰੰਤੂ ਡੈਮੋਕ੍ਰੇਸੀ ਪ੍ਰੋਸੈਸ ਡੈਮੋਕ੍ਰੇਸੀ ਦੇ ਵਿੱਚ ਲੋਕ ਮਹੱਤਵਪੂਰਨ ਜੀ ਆਸਿਸ ਮਹੱਤਵਪੂਰਨ ਹੁੰਦੇ ਤੇ ਉਹਨਾਂ ਦੇ ਫੈਸਲੇ ਮਹੱਤਵਪੂਰਨ ਹੁੰਦੇ ਨੇ। ਜੀ ਸਾਡੀ ਮੈਨੂੰ ਲੱਗਦਾ ਹੈ ਪਾਸੇ ਹੈ ਕਿ ਅਸੀਂ ਲੋਕਾਂ ਦੇ ਵਿੱਚ ਇੱਕ ਤਬਦੀਲ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਇਸ ਤਰ੍ਹਾਂ ਦੇ ਗੰਭੀਰ ਵਿਵਰਸ ਨੂੰ ਖੜਾ ਕਰਦੀ ਆ ਗੱਲ ਚਲਾਣ ਗੱਲ ਨਹੀਂ ਕਰ। ਜੀ ਜੀ ਜੀ, ਵਿਰਤਾਂਤ ਨਹੀਂ, ਵਿਰਤਾਂਤ ਬਹੁਤ ਹੀ ਇਕਾਂਗੀ ਜੀ, ਇੱਕ ਪਰਟੀਕੁਲਰ ਫੈਸਲਾ ਕਿਵੇਂ ਹੈ ਉਹਦੇ ਬਾਰੇ। ਮੈਨੂੰ ਯਾਦ ਹੈ 2000 ਜਿਹੜਾ ਬਹੁਤ ਵੱਡਾ ਬੰਦ ਬਣਾਇਆ ਗਿਆ, ਬਹੁਤ ਸਾਰੇ ਸ਼ਹਿਰ ਉੱਜੜ ਗਏ, ਬੰਦ ਬਣ ਰਹੇ ਸੀ ਉਦੋਂ ਹਰ ਪੂਰਾ ਰਸਤਾ ਉੱਜੜ ਗਿਆ, ਪਾਣੀ ਦੇ ਖੇਤਰ ਵਿੱਚ ਆ ਗਿਆ, ਪਾਣੀ ਇਕੱਠਾ ਹੋ ਗਿਆ।
वेदा पाठ कर रहे जी जी थे, जी संसद जी से बैठे, जी तो कोर्ट चले गए, तो फैसला आया उनके खिलाफ हो गया। उसके बाद आए बहुत उदास थी, घर से तो ऐसा उदास कृषि, तो योगेंद्र यादव ने एक लेख जो जी सार्वजनिक कृषि की, उन्होंने डेमोक्रेसी को बचाने वास्ते तो खाते माध्यम हो सकता है सरकार जी जारी हो, परंतु सुप्रीम कोर्ट अल्टीमेटली पोस्ट पॉलिसी और सुप्रीम कोर्ट का जी सरकार बनाती है, ऐसी सरकार पॉलिसी की बनावे कौन जनता ने चेक, तो बहुत बड़ी विडंबना है साडे देश वी आर डेमोक्रेटिक सोशलिस्ट एंड सैकुलर कंट्री, जी असं रिजोल्व किया है तो संविधान के लिखा एक पास पे सरकार सोशलिज्म तिलांजलि दे चुकी ने, सोशलिज्म सरकार भुल चुकी ने, ऐसे पब्लिक रिपब्लिक की गल भी वर्जित सैकुलरिज्म जी संविधान लिखा एक पास है लिखा है ये साडा संकल्प है साडा वो जो रेजुलेशन है वो बारे में इस देश के रहने वाले लोगों को खानी पड़ेगी कि गलत कैसे आपके रेजुलेशन खड़े हो सकते, जी सरकार के लोगों का एक कंफ्यूज रहता रहना चाहिए, तो सरकार जी है वो डर भी उन्हें सत्ता तो भोग भी करना है, उन्हें सत्ता भोगनी है, उन्हें उन्हें आपके हिता रिप्रेजेंट जिन्हों करती होगी उन्हें जी गल करेगी लोगों ने आपकी गल करनी, तो मैं लोगों वर्ड का इस्तेमाल करते हैं सिर्फ पीपल वर्ड यूज करते हैं, फिर अगेन समाज के सारे जी ये पूरे डिस्कोर्स में सही नहीं कर पाते, ये साडा सबसे बड़ा फेलियर। तुसी इदां बने रहो जस पंजाबी तो मिलदे हैं ब्रेक तो बाद। स्वागत जी तुहाडा सारयां दा फेयर प्रोग्राम ओपन प्लेटफॉर्म है, तुहाडा गुरलाल हाजिर हुणा ट्यूजडे वेंसडे थर्सडे शाम नूं 9 बजे पैसिफिक टाइम साढ़े कैलिफोर्निया स्टूडियो तो। दर्शकों साडे नाल जुड़े हुए ने ऑनरेबल एडवोकेट राजीव गुदारा जी, उन्हां दी वॉइस थोड़ी प्रॉब्लम है, असीं कोशिश कर रहे हैं वो रीकनैक्ट किया है, तो तुहाडा जिहड़ा क्वेश्चन है गुदारा साहब लास्ट क्वेश्चन का आंसर ब्रीफली दोबारा दिओ, क्वेश्चन होर भी हैगे ने जिहड़ा मैं किया सीगा कि जिहड़ी करंट गवर्नमेंट है वो कंप्लीट प्राइवेटाइजेशन वाल जा रही है, एडे वड्डे कंट्री नूं की सूट करूगा कि एजेंडा कामयाब होगा, ब्रीफली करो फिर आपां अगले क्वेश्चन पर वधदे हैं। सर मैं तुहानूं इस गल दे बारे यही कह रहा कि जदों इलैक्शन होंदे ने जी सरकारां लगातार ये कह रही ਇੰਨੇ ਇਨਵੈਸਟਮੈਂਟ ਲੈ ਕੇ ਆਏ, ਇੰਨੇ ਫੋਰਨ ਇਨਵੈਸਟਮੈਂਟ ਲੈ ਕੇ ਆਏ, ਪੂਰੇ ਲੈ ਕੇ ਆਏ, ਇਹਦਾ ਮਤਲਬ ਕਿ ਸਾਰੇ ਕਹਿਦੀਆਂ ਹੁੰਦੀਆਂ ਨੇ ਕਿ ਡਿਵੈਲਪਮੈਂਟ ਕੈਪੀਟਲ ਹੈ, ਕੈਪੀਟਲ ਸੋ ਜਾਣੀ ਪੈਣੀ ਹੈ, ਹੁਣ ਜਦੋਂ ਸਟੇਟ ਕਿਸੇ ਨੂੰ ਜਾ ਕੇ ਦੋ ਤਰੀਕੇ ਨਾਲ ਕਰ ਸਕਦਾ ਹੈ, ਦੂਜਾ ਉਹ ਕਵੇ ਡਿਵੈਲਪਮੈਂਟ ਵਾਸਤੇ ਚਾਹੀਦਾ ਤੁਸੀਂ ਆਓ ਤੇ ਆਪਣੀ ਕੈਪੀਟਲ ਲਾਓ ਤੇ ਇਹਨੂੰ ਕਰ, ਹੁਣ ਅੱਜ ਦੇ ਦੌਰ ਦੇ ਵਿੱਚ ਇਹ ਸਮਝਿਆ ਜਾ ਸਕਦਾ ਹੈ पर कि कैपिटल तो फिर फ्री हैंड दिया जाएगा जी जी तो कैपिटल कौन कर लेगी, और जो है इसका तार तेज हो रहे हैं तेज ही चल रहा है बरबर हो गया कैपिटल का इतना ज्यादा बरबर जी कल शुरू हो गई उस तो लिमिट क्यों नहीं पहचान जा रहे कैपिटल की लोड है पर जिनको कैपिटल है तो कैपिटल इन्वेस्टर इसके आगे ज्यादा ये ध्यान रखना पड़ेगा जी। सवाल सवाल से सवाल क्यों कि तुझे क्या स्टेट दे क्यों उसको सवाल स्टेट के बाद इस स्टेट जाएगा फिर डेवलपमेंट का पूरा मॉडल एक तरह भी प्राइमरी पब्लिक सेक्टर जी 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 स्वागत जी तुहाडा सारयां दा, मैं तुहाडा गुरलाल प्रोग्राम ओपन प्लेटफॉर्म लैके फिर हाजिर हाँ, असी माफ़ी मांगते हैं कि राजीव गुदारा जी ने साडा जिहड़ा वॉइस की प्रॉब्लम है वह क्लीयर नहीं हो सकी, साडे नाल फोनलाइन पर जुड़ गए हैं इंडिया तो, आपां उन्हां नूं अगला क्वेश्चन करते हैं तो तुसीं भी आपदे विचार सांझे कर सकते हो जो हेठ लिखे नंबर से। गुदारा साहब सॉरी फॉर द एनी इनकनवीनियंस पर आपां अगे वधदे हां, जिहड़ा हुण इह किसान अंदोलन वाला आपां गल करदे हां गुरदारा साहब कि भगत सिंह दी अज आपां शरधांजलि भेट करके हटे राजगुरु सुखदेव नूं, उन्हां ने भी कहा सीगा कि जिहड़ी आज़ादी दी लहर है या अंदोलन है लम्मा चलूगा, इहदे लई आपां नूं हर तरह की कुरबानी देण लई तैयार रहना पऊगा,
ਜਿਹੜਾ ਮੌਜੂਦਾ ਕਿਸਾਨ ਅੰਦੋਲਨ ਚੱਲ ਰਿਹਾ, ਤੁਹਾਨੂੰ ਨਹੀਂ ਲੱਗਦਾ ਕਿ ਇਹ ਵੀ ਉਧਰ ਉਸ ਤਰਫ ਹੀ ਜਾ ਰਿਹਾ ਇਸ ਟਾਈਮ? ਹਾਲਾਂਕਿ ਕੋਈ ਵੱਡੀ ਅਣਸੁਖਾਵੀ ਘਟਨਾ ਤਾਂ ਨਹੀਂ ਵਾਪਰੀ 26 ਜਨਵਰੀ ਤੋਂ ਬਾਅਦ। ਦੋਵੇਂ ਗੱਲਾਂ ਨੇ ਸਰ, ਜੇ ਸਰਕਾਰ ਦੇ ਪੱਖੋਂ ਵੇਖੀਏ ਡੈਮੋਕ੍ਰੈਟਿਕ ਡੈਮੋਕ੍ਰੈਟਿਕ ਡੈਮੋਕ੍ਰੇਸੀ ਦੇ ਜਿਹੜੇ ਬੇਸਿਕ ਐਸੈਂਸ਼ੀਅਲ ਇਨਗਰੀਡੀਐਂਟਸ ਨੇ ਜਾਂ ਜਿਹੜੇ ਤੱਤਵ ਨੇ, ਉਹਨਾਂ ਤੇ ਚੋਟ ਪਹੁੰਚਾਈ ਜਾ ਰਹੀ ਹੈ ਸਰਕਾਰ ਵੱਲੋਂ ਜੀ। ਦੂਜੇ ਪਾਸੇ ਵੇਖੀ ਕਰਨ ਵਾਲੇ ਲੋਕਾਂ ਦੀ ਸ਼ਮੂਲੀਅਤ, ਉਹ ਤੋਂ ਇਹ ਬਿਲਕੁਲ ਸਾਫ਼ ਸੰਦੇਸ਼ ਹੈ ਕਿ ਡੈਮੋਕ੍ਰੇਸੀ ਸਟ੍ਰੈਂਥਨ ਹੋ ਰਹੀ ਹੈ। ਡੈਮੋਕ੍ਰੇਸੀ ਸਟ੍ਰੈਂਥਨ ਕਦੋਂ ਹੁੰਦੀ ਹੈ? ਜਦੋਂ ਲੋਕ ਆਪਦੀ ਗੱਲ ਕਹਿਣ ਵਾਸਤੇ ਸਾਹਮਣੇ ਆ ਕੇ ਬਿਲਕੁਲ ਖੁੱਲ੍ਹ ਕੇ ਕਹਿਣਾ ਸ਼ੁਰੂ ਕਰ ਦੇਣ, ਤੇ ਪੂਰੇ ਕੇਂਦਰ ਦੇ ਵਿੱਚ ਇਹ ਵਿਮਰਸ਼ ਸਿਰਜਣਾ ਸ਼ੁਰੂ ਕਰ ਦੇਣ ਕਿ ਹੁਣ ਜਿਹੜੀ ਸਰਕਾਰਾਂ ਦੀ ਪੋਲਿਸੀਜ਼ ਨੇ, ਜਿਹੜੀ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਕਿ ਕੋਰਟਾਂ ਦੀ ਬਜਾਏ ਉਹ ਸਾਰੇ ਮਾਮਲਿਆਂ ਦੇ ਹੱਲ ਲੋਕਾਂ ਦੀ ਆਵਾਜ਼ਾਂ ਨਾਲ ਹੋਣੇ ਨੇ। ਲੋਕਾਂ ਨੇ ਉਹ ਅੱਗੇ ਕਰਨਾ ਹੈ ਕਿ ਤੁਸੀਂ ਪੋਲਿਸੀਜ਼ ਕਿਹੋ ਜਿਹੀ ਬਣਾਓਗੇ। ਜਦੋਂ ਸਰਕਾਰਾਂ ਨੂੰ ਕਿ ਹੁਣ ਲੋਕ ਤੁਹਾਡੀ ਪੋਲਿਸੀਜ਼ ਨੂੰ ਇਤਰਾਜ਼ ਕਰ ਰਹੇ ਨੇ, ਤੇ ਸਰਕਾਰਾਂ ਨੂੰ ਮਜਬੂਰ ਹੋਣਾ ਪਏਗਾ। ਜਿਹੜਾ ਸਾਡਾ ਪਾਰਲੀਮੈਂਟਰੀ ਡੈਮੋਕ੍ਰੈਟਿਕ ਸਿਸਟਮ ਹੈ, ਉਹਦੇ ਵਿੱਚ ਜ਼ਿਆਦਾ ਲੋਕਾਂ ਦੀ ਭਾਗੀਦਾਰੀ, ਬਿਲਕੁਲ ਮਾਰਜਨਲਾਈਜ਼ ਲੋਕਾਂ ਦੀ ਭਾਗੀਦਾਰੀ ਵੀ ਹੋਣਾ, ਤੇ ਉਹ ਲੋਕਾਂ ਦੀ ਆਵਾਜ਼ ਨੇ ਸਰਕਾਰਾਂ ਨੂੰ ਮਜਬੂਰ ਕਰ ਦੇਣਾ, ਇਹੀ ਤਾਂ ਸਾਡੀ ਡੈਮੋਕ੍ਰੇਸੀ ਹੈ। ਇਹ ਡੈਮੋਕ੍ਰੇਸੀ ਇਸ ਮੂਮੈਂਟ ਨੂੰ ਸਟ੍ਰੈਂਥਨ ਹੋ ਰਹੀ ਹੈ। ਮੈਨੂੰ ਲੱਗਦਾ ਹੈ ਕਿ ਅੰਦੋਲਨ ਜਿਹੜਾ ਹੈ ਬਹੁਤ ਮਜ਼ਬੂਤੀ ਨਾਲ ਚੱਲ ਰਿਹਾ ਹੈ। ਬੇਸ਼ੱਕ ਇਹ ਗੱਲ ਕਹੀ ਜਾ ਸਕਦੀ ਹੈ ਕਿ ਇਸ ਅੰਦੋਲਨ ਨੇ ਹਲੇ ਅੱਗੇ ਬਹੁਤ ਲੰਬੀ ਦੌੜ ਵੀ ਤੱਕ ਪਹੁੰਚਣਾ ਹੈ, ਅੱਗੇ ਵੀ ਜਾਣਾ, ਬਹੁਤ ਅਗਲੀ ਮੰਜ਼ਿਲ ਤੱਕ ਜਾਣਾ ਹੈ। ਕਈ ਸਾਰੀ ਪਾਲੀਆਂ ਨੇ, ਲਾਈਕ ਇਹ ਮੂਮੈਂਟ ਨੇ ਪਹਿਲੀ ਵਾਰ ਇੰਨੇ ਵੱਡੇ ਪੱਧਰ ਤੇ ਸੰਗਠਨਾਂ ਨੂੰ ਇਕੱਠੇ ਕਰਕੇ ਜੁਆਇੰਟ ਫਰੰਟ ਬਣਾ ਕੇ ਸੰਯੁਕਤ ਕਿਸਾਨ ਮੋਰਚਾ, ਉਹਨਾਂ ਨੇ ਸਾਂਝੀ ਲੜਾਈ ਇੰਨੀ ਦੇਰ ਤੱਕ ਲੜੀ ਹੈ। ਜਿਹੜੀ ਇੱਕ ਸਮੂਹਿਕ ਲੀਡਰਸ਼ਿਪ ਦਾ ਜਿਹੜਾ ਵਿਚਾਰ ਹੁੰਦਾ ਉਹ ਇਹਨਾਂ ਨੇ ਬੜਾ ਸਾਬਿਤ ਕੀਤਾ ਹੈ ਕਿ ਡੈਮੋਕ੍ਰੇਸੀ ਦੇ ਵਿੱਚ ਬਿਹਤਰ ਹੋਣਗੇ, ਤੇ ਫਿਰ ਇੰਨੀ ਦੇਰ ਤੱਕ ਪੀਸਫੁਲ ਮੂਵਮੈਂਟ ਚਲਾਉਣਾ, ਇਹ ਵੀ ਇਹਦਾ ਬਹੁਤ ਵੱਡਾ ਆਸਪੈਕਟ ਹੈ ਜਿਹਨਾਂ ਨੇ ਸਾਬਿਤ ਕੀਤਾ ਹੈ। ਇਸ ਕਰਕੇ ਸਟੇਟ ਜਿਹੜੀ ਇਸਤੇਮਾਲ ਕਰਦੀ ਹੈ ਕਿ ਲੋਕ ਕਿਤੇ ਥੋੜੀ ਜਿਹੀ ਵੀ ਇੱਧਰ ਉੱਧਰ ਗੱਲ ਕਰਨ, ਤੇ ਸਟੇਟ ਦੇ ਆਪਦੀ ਪੂਰੀ ਮਾਈਟ ਇਸਤੇਮਾਲ ਕਰਕੇ ਤੇ ਲੋਕਾਂ ਦੇ ਵਿੱਚ ਸੰਦੇਹ ਲਾ ਕੇ ਕਿ ਦੇਖੋ ਜੀ ਇਹ ਤਾਂ ਵਾਇਲੈਂਸ ਕਰ ਰਹੇ ਸੀ, ਇਹ ਤਾਂ ਤੋੜਫੋੜ ਕਰ ਰਹੇ ਸੀ, ਇਸ ਕਰਕੇ ਸਟੇਟ ਕੋਲ ਰਿਪਰੈਸ਼ਨ ਤੋਂ ਇਲਾਵਾ ਕੋਈ ਹੱਲ ਨਹੀਂ ਸੀ। ਇਹ ਜਿਹੜਾ ਸਰਕਾਰ ਤਰੀਕੇ ਅਪਣਾਉਂਦੀ ਹੈ, ਇਸ ਮੂਵਮੈਂਟ ਦੀ ਲੀਡਰਸ਼ਿਪ ਨੇ ਉਸ ਤੌਰ ਤਰੀਕਿਆਂ ਦੇ ਸਰਕਾਰਾਂ ਦੀ ਚਾਲਾਂ ਨੂੰ ਫੇਲ ਕੀਤਾ ਹੈ। ਲੀਡਰਸ਼ਿਪ ਦੇ ਨਾਲ ਵੱਡੇ ਤਾਦਾਦ ਵਿੱਚ ਲੋਕ ਖੜੇ ਰਹੇ ਨੇ, ਇਸ ਕਰਕੇ ਉਹ ਸਰਕਾਰਾਂ ਦੇ ਤੌਰ ਤਰੀਕੇ ਚਾਲਾਂ ਫੇਲ ਹੋਈਆਂ ਨੇ। ਇਸ ਮੂਵਮੈਂਟ ਦੀ ਜਿੱਤ, ਪਰ ਇਸ ਮੂਵਮੈਂਟ ਨੂੰ ਅੱਗੇ ਵੀ ਜਾਣਾ ਹੈ। ਇਸ ਮੂਵਮੈਂਟ ਨੇ ਸਮਾਜ ਦੇ ਹੋਰ ਵਰਗਾਂ ਨੂੰ ਨਾਲ ਜੋੜਨਾ ਹੈ। ਇਸ ਅਲਟੀਮੇਟਲੀ ਜਿਹੜੀ ਕਿਸਾਨਾਂ ਦੀ ਗੱਲ ਹੈ, ਉਹ ਕਿਸਾਨਾਂ ਤੋਂ ਜਨ ਅੰਦੋਲਨ ਬਣ ਚੁੱਕਿਆ। ਇਹਦੇ ਵਿੱਚ ਜਨ ਦੀ ਗੱਲ ਹੋ ਰਹੀ ਹੈ, ਇਹਦੇ ਵਿੱਚ ਕੰਜ਼ੂਮਰ ਦੀ ਗੱਲ ਹੋ ਰਹੀ ਹੈ, ਇਹਦੇ ਵਿੱਚ ਆਮ ਜਨਤਾ ਦੀ ਗੱਲ ਹੋ ਰਹੀ ਹੈ। ਹੁਣ ਉਹਦੇ ਵਿੱਚ ਮੂਵਮੈਂਟ ਦੇ ਵਿੱਚ ਵੋਇਸਿਸ ਦੇ ਵਿੱਚ ਭਾਗੀਦਾਰੀ ਉਹਨਾਂ ਦੀ ਹੋਰ ਜ਼ਿਆਦਾ ਵਿਜੀਬਲ ਹੋਵੇ, ਉਹਨਾਂ ਨੂੰ ਸਪੇਸ ਮਿਲੇ। ਸਾਡੇ ਪੂਰੇ ਸਿਸਟਮ ਦੇ ਵਿੱਚ ਕਈ ਤਰ੍ਹਾਂ ਦੀ ਅੜਚਨਾਂ ਨੇ ਜੀ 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 ਗੁਰਦਾਰਾ ਸਾਹਿਬ ਹੋਲਡ ਕਰੋ, ਇੱਕ ਮਾਣਯੋਗ ਕਾਲਰ ਨੇ ਬਾਰ ਬਾਰ ਕਾਲ ਕਰ ਰਿਹਾ, ਆਪਾਂ ਉਹਨਾਂ ਦੀ ਕਾਲ ਲੈ ਕੇ ਇੱਕ ਮਿੰਟ ਹੋਲਡ ਕਰਿਓ ਜੀ। ਜੀ ਜੀ ਬਾਈਓ ਸਾਹਿਬ, ਬਹੁਤ ਬਹੁਤ ਸਵਾਗਤ ਜੀ ਸਾਡੇ ਨਾਲ। ਰਾਜੀਵ ਗੁਰਦਾਰਾ ਜੀ ਜੁੜੇ ਹੋਏ ਨੇ, ਕੀ ਕੁਐਸਚਨ ਹੈ ਤੁਹਾਡਾ? ਕੁਛ ਕਾਰਨਾਂ ਕਰਕੇ, ਟੈਕਨੀਕਲ ਇਸ਼ੂ ਹੋਣ ਕਰਕੇ ਜੋ ਹੈ ਉਹ ਸਕਾਈਪ 'ਤੇ ਨਹੀਂ ਜੁੜ ਸਕੇ। ਤੁਹਾਡਾ ਕੁਐਸਚਨ ਦੱਸੋ, ਮੈਂ ਉਹਨਾਂ 'ਤੇ ਰਿਲੇ ਕਰਦਾ ਜੀ। ਹਾਂਜੀ, ਮੇਰਾ ਤਾਂ ਇਹ ਸੀ ਵੀ ਜਿਵੇਂ ਤੁਸੀਂ ਉਹਨਾਂ ਦੀ ਪਾਰਟੀ ਸਵਰਾਜ ਪਾਰਟੀ ਐਂਡ ਸੋਸ਼ਲਿਜ਼ਮ ਵਰਸਸ ਕੈਪੀਟਲਿਜ਼ਮ ਆਪਣਾ ਡਿਸਕਸ ਹੋ ਰਿਹਾ ਸੀ ਜੀ, ਤੇ ਮੇਰਾ ਇੱਕ ਸਵਾਲ ਹੈ ਪਹਿਲਾਂ ਜੀ ਗੁਰਦਾਰਾ ਸਾਹਿਬ ਨੂੰ, ਸ਼ਾਇਦ ਉਹਨਾਂ ਨੇ ਪਹਿਲਾਂ ਦੱਸਿਆ ਪਰ ਮੈਂ ਥੋੜਾ ਜਿਹਾ ਹੋਰ ਤਰੀਕੇ ਪੁੱਛ ਲੈਣਾ ਜੀ, ਵੀ ਕਿਆ ਇੰਡੀਆ 'ਚ ਸੋਸ਼ਲਿਸਟ ਸਿਸਟਮ ਚਾਹੀਦਾ ਜਾਂ ਇੱਥੇ ਕੈਪੀਟਲਿਸਟਿਕ ਸਿਸਟਮ ਚਾਹੀਦਾ ਜਾਂ ਇਹ ਦੋਨਾਂ ਦਾ ਮਿਕਸ ਚਾਹੀਦਾ? ਕਿਉਂਕਿ ਦੁਨੀਆਂ ਦੇ ਵਿੱਚ ਬਹੁਤ ਖਾਸ ਕਰਕੇ ਯੂਰਪ ਦੇ ਵਿੱਚ ਇਹੋ ਜਿਹੀਆਂ ਡੈਮੋਕ੍ਰੇਸੀਜ਼ ਹੈਗੀਆਂ ਜਿੱਥੇ ਮਿਕਸ ਸਿਸਟਮ ਚੱਲਦਾ ਹੈ ਕਿ ਜਿਹੜੇ ਸੋਸ਼ਲ ਪ੍ਰੋਗਰਾਮ, ਐਜੂਕੇਸ਼ਨ, ਹੈਲਥ, ਬੁਢਾਪਾ ਪੈਨਸ਼ਨ, ਐਲਡਰਲੀ ਕੇਅਰ, ਸੀਨੀਅਰ ਪੈਨਸ਼ਨ, ਇਹ ਤਾਂ ਗੌਰਮੈਂਟ ਇਹਨਾਂ 'ਤੇ ਆਪਣਾ ਕੰਟਰੋਲ ਰੱਖਦੀ ਹੈ, ਪਰ ਮੁੜ ਕੇ ਉਹ ਲਿਮਿਟਿਡ ਕੈਪੀਟਲਿਜ਼ਮ ਕਰਦੇ ਆ, ਉਹਨਾਂ ਉੱਤੇ ਗੌਰਮੈਂਟ ਰੈਗੂਲੇਸ਼ਨ ਬਣਾਉਂਦੀ ਹੈ, ਉਹਨਾਂ ਤੋਂ ਟੈਕਸ ਤੇ ਪੈਸਾ ਪ੍ਰੋਪਰਲੀ ਇਕੱਠਾ ਕਰਦੀ ਹੈ, ਇੱਧਰ ਯੂਜ਼ ਕਰਦੀ। ਸੋ ਇੱਕ ਤਾਂ ਮੇਰਾ ਇਹ ਸਵਾਲ ਹੈ, ਦੂਜਾ
दूसरे वाल आने होल्ड कर लियो जी। गुदारा साहब साढ़े बहुत ही माणयोग ने डॉक्टर यशपाल सिंह बाजवा शिकागो तो उन्होंने दो तीन क्वेश्चन से पर मैं तुम्हें पहला दस दिना फिर दूसरा क्वेश्चन आप ले लेंगे। उन्होंने क्वेश्चन ये कि इंडिया का जोड़ा स्ट्रक्चर है पूरा चाहे वह पापूलेशन वाइज लै लीए या आप एजुकेशन सिस्टम के वाइज लै लीए या फिर जब बिजनेस पॉइंट ऑफ व्यू ने लै लीए कह रहे कि उत्थे चाहिए है कि सोशलिज्म या कैपिटलिज्म की चाहिए या दोनों का मिक्सचर चाहिए ताकि कंट्री वधिया चल सके। बेसिकली तुसी कह रहे हो कि दोनों का थोड़ा थोड़ा पार्ट लाके अगे वध्या जा सके बैटर इस्तेमाल होवे कैपिटलिज्म दा बैटर इस्तेमाल होवे सोशलिज्म दा ठीक है ते कोई भी जड़ा सिस्टम एक्सप्लोइट ना होवे बेसिकली तुसी ये कह रहे हो राइट सर मैं कह रहा कैपिटल दी लोड है जी रिसोर्सेज दी लोड है कैपिटल दी लोड कहना आई एम नॉट सेइंग कैपिटलिज्म दी लोड है कैपिटलिज्म दे मतलब अड हो सकदे ने राइट कैपिटल दे मतलब अड ने सरकार ने एक स्कूल बनाना है राइट जी बेहतर टीचर बूटर इंफ्रास्ट्रक्चर दे सकती है तो ये भी कर सकती है कि समाज के हर वर्ग के मतलब बिल्कुल मार्जिनलाइज्ड सेक्शन के लोग भी ओदी जानगे इसको करना चाहिए करना चाहिए ओदी स्कूल बनाने कैपिटल है वो कितों आएगी वो कैपिटल सरकार लोगों तो जेड़ा टैक्स लेंदी है हां तरह के टैक्स लगते ने उस ओथों पैसा इकट्ठा होएगा जी वो इसे ला सकती है जी सरकार ये कह सकती है कि फलाने दा तेरे कोल कैपिटल हैगी आओ तुसी कैपिटल ला लो एदे विच असीं कोई क्यों जिवें लाइक स्कूल दे जेड़े जी कैपिटल जिन्ना कोल उन्हां दे कैपिटल जिहड़ा पैसा सरकार रोड टैक्स लैंदी है होर तरह लैंदी है ओह पूरा करे
ਉਸ ਤੋਂ ਬਾਅਦ ਵੀ ਕੁਛ ਕਰਨੇ ਤੇ ਮਿਹਨਤ ਵੀ ਲਾਵੇ ਜੀ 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 ਰੋਡ ਬਣਾਉਣ ਕਰਕੇ ਬੀਓਟੀ ਰੋਡ ਬੇਸਿਸ ਤੇ ਜਿਹੜਾ ਬਣਾਉਂਦਾ ਉਹ ਜਿੰਨਾ ਪੈਸਾ ਲਾਉਂਦਾ ਉਸ ਤੋਂ ਕਈ ਗੁਣਾ ਜ਼ਿਆਦਾ ਉਹਦੇ ਵਿੱਚ ਕਮਾਈ ਕਰਦਾ ਜੀ ਜੀ ਕੰਟਰੋਲ ਕਰਨ ਦੀ ਲੋੜ ਇਨ ਫੈਕਟ ਜਿਹੜੀ ਅਸੀਂ ਕਹਿੰਦੇ ਹਾਂ ਸਮਾਨਤਾ ਦੀ ਗੱਲ ਸਮਾਨਤਾ ਦੀ ਵਾਈ ਵਾਈ ਕੰਟਰੋਲ ਵੀ ਜੇ ਨਹੀਂ ਹੋ ਸਕਦਾ ਕਿ ਤੁਸੀਂ ਉੱਥੇ ਜਿਹੜਾ ਕੰਮ ਕਰ ਰਹੇ ਹੋ ਜੋ ਪੈਸਾ ਇੱਕ ਟੀਵੀ ਚੈਨਲ 'ਚ ਤੁਸੀਂ ਐਂਕਰ ਹੈ ਕਿ ਤੁਸੀਂ ਜੋ ਪੈਸਾ ਲਾਓਗੇ ਮੈਂ ਵੀ ਉਹ ਟਾਈਪ ਕਰਨ ਵਾਲਾ ਬੰਦਾ ਵੀ ਉਹ ਪੈਸਾ ਲਾਉਂਗਾ ਸ਼ਾਇਦ ਇਹ ਨਹੀਂ ਹੋ ਸਕਦਾ ਪਰ ਇਹ ਹੋ ਸਕਦਾ ਹੈ ਕਿ ਤੁਹਾਡੀ ਤੇ ਮੇਰੀ ਜਿਹੜੀ ਇਨਕਮ ਹੈ ਜੀ ਤੁਹਾਡਾ ਤੇ ਮੇਰਾ ਜਿਹੜਾ ਕੰਮ ਉਹਦੇ ਵਿੱਚ ਕੋਈ ਲਿਮਿਟ ਤਾਂ ਹੋ ਸਕਦੀ ਹੈ ਨਾ ਲਿਮਿਟ ਹੋ ਸਕਦੀ ਹੈ ਜੀ ਜਿਹੜਾ ਮਿਲੇਗਾ ਟਾਈਪ ਤੁਹਾਨੂੰ ਬੀਂਗ ਐਂਕਰ ਬੀਂਗ ਮਤਲਬ ਪੂਰਾ ਚੈਨਲ ਤੁਹਾਡੇ ਤੇ ਚੱਲਦਾ ਹੈ ਤੇ ਤੁਹਾਨੂੰ ਉਹਦਾ 20% 30% 30 ਗੁਣਾ 20 ਗੁਣਾ 10 ਗੁਣਾ ਕੋਈ ਲਿਮਿਟ ਤਾਂ ਲਾਈ ਜਾ ਸਕਦੀ ਹੈ ਰਾਈਟ ਨਹੀਂ ਹੋ ਸਕਦਾ ਉੱਥੇ ਕੰਮ ਕਰਨ ਨੂੰ ਜਿਹੜਾ ਮਿਲੇਗਾ ਤੇ ਉਹਦੀ ਰੋਟੀ ਨਾ ਚੱਲੇ ਰਾਈਟ ਪਰ ਤੁਹਾਨੂੰ ਉਹਦਾ 1000 ਮਿਲ ਰਿਹਾ ਹੋਵੇਗਾ ਇਕੁਅਲ ਡਿਸਟ੍ਰੀਬਿਊਸ਼ਨ ਦੀ ਗੱਲ ਕਰ ਰਹੇ ਹਾਂ ਜੀ ਹਾਂਜੀ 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 ਹਾਂ ਯਾ ਜਿਹਨੇ ਕੈਪੀਟਲ ਆਈ ਹੈ ਚੈਨਲ ਚਲਾਉਣ ਵਾਸਤੇ ਉਹਨੂੰ ਬਾਅਦ ਚ ਫਿਰ 5000 ਗੁਣਾ ਬੈਨੀਫਿਟ ਹੋ ਰਿਹਾ ਹੋਵੇਗਾ ਸਾਨੂੰ ਸਾਰਿਆਂ ਨੂੰ ਦੇਣ ਤੋਂ ਬਾਅਦ ਉਹਦੇ ਚ ਕਮਾ ਰਿਹਾ ਹੋਵੇਗਾ ਉਹ ਬਿਊਟੀ ਬੇਸਿਸ ਤੇ ਬਣਿਆ ਹੋਵੇ ਪੁਲ ਹੋਵੇ ਰੋਡ ਹੋਵੇ ਫਲਾਈਓਵਰ ਹੋਵੇ ਉਹ ਚੈਨਲ ਹੋਵੇ ਉਹ ਸਕੂਲ ਹੋਵੇ ਵਾਟਐਵਰ ਇਟ ਮੇ ਬੀ ਹਾਂਜੀ ਉਹ ਜਿਹੜਾ ਸਾਰਾ ਸਿਸਟਮ ਹੈ ਉਹਨੂੰ ਕੰਟਰੋਲ ਕਰਨ ਦੀ ਲੋੜ ਹੈ ਹੁਣ ਇਹ ਜਿਹੜਾ ਪੂਰਾ ਦਾ ਪੂਰਾ ਹੈਂਡਓਵਰ ਕਰਨ ਦੀ ਗੱਲ ਹੋ ਗਈ ਹੈ ਨਾ ਲਾਈਕ ਤੁਸੀਂ ਰੀਅਲ ਏਸਟੇਟ ਦੇ ਵਿੱਚ ਵੇਖ ਲਓ ਜੋ ਪੇਡ ਹੋਇਆ ਰੀਅਲ ਏਸਟੇਟ ਦੇ ਵਿੱਚ ਤੁਸੀਂ ਕਹੋ ਲੋਕਾਂ ਨੂੰ ਆਰਗੇਨਾਈਜੇਸ਼ਨ ਦੀ ਲੋੜ ਹੈ ਲੋਕਾਂ ਨੂੰ ਹਾਊਸਿੰਗ ਦੀ ਲੋੜ ਹੈ ਰਾਈਟ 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 ਤੁਸੀਂ ਆਓ ਇੱਕ ਆਦਮੀ ਨੂੰ ਨਾ ਪੈਸਾ ਦਿਓ ਤੇ ਮੁੜ ਕੇ ਤੁਸੀਂ ਬਣਾਓ ਤੇ ਜਿਵੇਂ ਮਰਜ਼ੀ ਵੇਚੋ ਹੁਣ ਮੈਂ ਚੰਡੀਗੜ੍ਹ 'ਚ ਬੈਠਿਆ ਤੁਸੀਂ ਇਹਦੇ ਨਾਲ ਮੋਹਾਲੀ ਚਲੇ ਜਾਓ ਜੀ ਅਖਬਾਰਾਂ 'ਚ ਖਬਰਾਂ ਆ ਰਹੀਆਂ ਨੇ ਕਿ ਰੀਅਲ ਏਸਟੇਟ ਵਾਲਿਆਂ ਨੇ ਕੀ ਕੰਮ ਕੀਤਾ ਕਿਸ ਤਰ੍ਹਾਂ ਜ਼ਮੀਨਾਂ ਲਈਆਂ ਫਿਰ ਸੀਐਲਯੂ ਲਏ ਨਹੀਂ ਲਏ ਜ਼ਮੀਨਾਂ ਦੇ ਪਲਾਟ ਕੱਟ ਕੇ ਵੇਚਣੇ ਸ਼ੁਰੂ ਕਰਤੇ ਲੋਕਾਂ ਨੂੰ ਇਨਫੋਰਮੇਸ਼ਨ ਹੀ ਨਹੀਂ ਇਹ ਤੁਹਾਡੇ ਇਸ ਪੂਰੇ ਸਿਸਟਮ ਦੀ ਪ੍ਰਾਈਵੇਟਾਈਜੇਸ਼ਨ ਦੇ ਸਿਸਟਮ ਦੇ ਤਹਿਤ ਲੋਕਾਂ ਨੂੰ ਮਾਰਾਮਾਰੀ ਹੋ ਗਈ ਤੇ ਲੋਕਾਂ ਨੂੰ ਲੱਗਿਆ ਵੀ ਪਲਾਟ ਜੇ ਕੱਟੇ ਤਾਂ ਠੀਕ ਹੀ ਬਈ ਹੋਏ ਨੇ ਹੁਣ ਲੋਕ ਕਿੱਥੋਂ ਪਤਾ ਕਰਨਗੇ ਨਾ ਰਾਈਟ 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 ਇਹ ਬੇਸਿਕ ਜ਼ਿੰਮੇਵਾਰੀਆਂ ਤਾਂ ਗਵਰਨਮੈਂਟਸ ਤੇ ਚਲੇ ਜਾਂਦੀਆਂ ਨਾ ਕਿ ਉਹ ਆਪਦੇ ਜਿਹੜੀ ਆ ਰੂਲ ਐਂਡ ਰੈਗੂਲੇਸ਼ਨ ਨੂੰ ਇੰਪਲੀਮੈਂਟ ਪ੍ਰੋਪਰ ਤਰੀਕੇ ਨਾਲ ਕਰਨ ਰਾਈਟ ਤਾਂ ਕਿ ਉਹਨਾਂ ਦੇ ਉੱਤੇ ਨਕੇਲ ਕਸ ਕੇ ਰੱਖੀ ਜਾਏ ਕੈਪੀਟਲ ਜਿਹੜੀ ਹੈ ਅਨਾਪ ਸਿਰਫ ਫਾਇਦਾ ਨਾ ਕਮਾ ਸਕੇ ਰਾਈਟ ਦੇ ਹਿਸਾਬ ਦਾ ਪੈਸਾ ਲੋਕਾਂ ਨੂੰ ਵੀ ਉਹਨਾਂ ਦੇ ਹਿਸਾਬ ਦਾ ਮਿਲੇ ਗੁਰਦਾਰਾ ਸਾਹਿਬ ਬਾਜਵਾ ਸਾਹਿਬ ਜੁੜੇ ਹੋਏ ਨੇ ਆਪਣੇ ਕੋਲ ਟਾਈਮ ਬਹੁਤ ਥੋੜ੍ਹਾ ਮੈਂ ਇਹ ਮੇਰਾ ਇੱਕ ਦੋ ਕੁਐਸਚਨ ਇੱਕ ਕੁਐਸਚਨ ਹੈ ਕਿ 2015 ਦੇ ਵਿੱਚ ਤੁਸੀਂ ਆਪਦੀ ਇੰਡੀਆ ਸਵਰਾਜ ਇੰਡੀਆ ਪਾਰਟੀ ਬਣਾਈ ਸੀ ਕੀ ਤੁਸੀਂ ਉਹ ਉਸ ਪਾਰਟੀ ਦੇ ਥਰੂ ਜਿਹੜੀ ਪ੍ਰਜਾ ਸੋਸ਼ਲਿਸਟ ਪਾਰਟੀ ਆ ਉਹਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕਰੋਗੇ ਆਉਣ ਵਾਲੇ ਟਾਈਮ 'ਚ ਮਾੜਾ ਬਰੀਫ ਦੇ ਵਿੱਚ ਕਰੋ ਜੀ ਮੈਂ ਤੁਹਾਨੂੰ ਸ਼ੁਰੂ 'ਚ ਕਿਹਾ ਪ੍ਰਜਾ ਸੋਸ਼ਲਿਸਟ ਪਾਰਟੀ ਨੂੰ ਰਿਵਾਈਵ ਕਰਨਾ ਅੱਜ ਦੇ ਦੌਰ ਦੇ ਵਿੱਚ ਕੋਈ ਲੋੜ ਨਹੀਂ ਗੀ ਜੀ ਗੁਰਦਾਰਾ ਸਾਹਿਬ ਤੁਸੀਂ ਹਾਂਜੀ ਤੁਸੀਂ ਬਹੁਤ ਸੋਹਣਾ ਐਲੈਬਰੇਟ ਕੀਤਾ ਮੇਰਾ ਲਾਸਟ ਕੁਐਸਚਨ ਐਮ ਐਸ ਪੀ 'ਤੇ ਆ ਪਰ ਬਾਜਵਾ ਸਾਹਿਬ ਜੁੜੇ ਹੋਏ ਇੱਕ ਮਿੰਟ ਹੋਲਡ ਕਰੇ ਉਹਨਾਂ ਦਾ ਕੁਐਸਚਨ ਲੈ ਕੇ ਤੁਹਾਡੇ ਨਾਲ ਜੁੜਦਾ ਇੱਕ ਮਿੰਟ ਜੀ ਜੀ ਬਾਜਵਾ ਸਾਹਿਬ ਤੁਸੀਂ ਪਹਿਲੇ ਕੁਐਸਚਨ ਦਾ ਆਨਸਰ ਗੁਰਦਾਰਾ ਸਾਹਿਬ ਤੋਂ ਸੁਣ ਲਿਆ ਹੋਣਾ ਨੈਕਸਟ ਕੁਐਸਚਨ ਦੱਸੋ ਜੀ ਅਤੇ ਉਦੋਂ ਬਾਅਦ ਆਪਾਂ ਰੈਪ ਅਪ ਕਰੀਏ ਜੀ ਨੈਕਸਟ ਮੇਰਾ ਇਹ ਹੈ ਜੀ ਕਿ ਪਹਿਲੀ ਵਾਰੀ ਜਿਹੜੀ ਪ੍ਰਾਈਵੇਟਾਈਜੇਸ਼ਨ ਜਾਂ ਲਿਬਰਲਾਈਜੇਸ਼ਨ ਸ਼ੁਰੂ ਹੋਈ ਸੀ ਨਰਸਿਮਹਾ ਰਾਓ ਤੇ ਸਰਦਾਰ ਮਨਮੋਹਨ ਸਿੰਘ ਦੀ ਗੌਰਮੈਂਟ ਚ ਸ਼ੁਰੂ ਹੋਈ ਸੀ ਜੀ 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 ਉਹਦੇ ਵਿੱਚ ਇੱਕ ਚੀਜ਼ ਹੁੰਦੀ ਹੈ ਜਿਹੜੀ ਹੁਣ ਮੋਦੀ ਸਾਹਿਬ ਵੀ ਬਹੁਤ ਕਰ ਰਹੇ ਹੈ ਔਰ ਪਹਿਲਾਂ ਮਨਮੋਹਨ ਸਿੰਘ ਨੇ ਵੀ ਕੀਤੀ ਸੀ ਉਹਨੂੰ ਕਹਿੰਦੇ ਆ ਡਿਸਇਨਵੈਸਟਮੈਂਟ ਹਾਂਜੀ ਉਹਦਾ ਮਤਲਬ ਇਹ ਹੁੰਦਾ ਵੀ ਜਿਹੜੀਆਂ ਸਰਕਾਰੀ ਸੈਕਟਰ ਜਿਹੜੇ ਚੰਗੇ ਨਹੀਂ ਚੱਲ ਰਹੇ ਜਿਹਨਾਂ ਤੋਂ ਪ੍ਰੋਫਿਟ ਪੂਰਾ ਨਹੀਂ ਹੋ ਰਿਹਾ ਜਾਂ ਜਿਹਨਾਂ ਦੀ ਵਰਕਿੰਗ
ਪੂਅਰ ਹੈ ਉਹਨਾਂ ਨੂੰ ਗਵਰਨਮੈਂਟ ਪਾਰਟ ਸੈੱਲ ਕਰ ਦਿੰਦੀ ਹੈ ਜਾਂ ਕੰਪਲੀਟ ਸੈੱਲ ਕਰ ਦਿੰਦੀ ਹੁਣ ਇਹ ਕੰਮ ਪਿਛਲੇ 30 ਸਾਲ ਤੋਂ ਹੋ ਰਿਹਾ ਪਰ ਮੈਂ ਥੋੜਾ ਜਿਹਾ ਉਹਨੂੰ ਪੜ੍ਹ ਕੇ ਉਹਦਾ ਡਿਸਇਨਵੈਸਟਮੈਂਟ ਕਰਨ ਦਾ ਕਾਰਨ ਗਵਰਨਮੈਂਟ ਇਹ ਦੱਸਦੀ ਹੈ ਕਿ ਇਹ ਸੈਕਟਰ ਜੀ ਡੀ ਪੀ ਚ ਬਹੁਤ ਜ਼ਿਆਦਾ ਹਿੱਸਾ ਨਹੀਂ ਪਾ ਰਿਹਾ ਪਰ ਮੈਂ ਥੋੜਾ ਜਿਹਾ ਡਾਟਾ ਦੇਖਦਾ ਸੀ ਬਈ ਨਰਸਿਮਾ ਰਾਓ ਨੇ ਆਪਣੀ ਗਵਰਨਮੈਂਟ ਚ 99,00,000 crore ਦੀ ਡਿਸ ਇਨਵੈਸਟਮੈਂਟ ਕੀਤੀ ਜੀ ਜੀ ਉਹ ਸਲੋਲੀ ਸੀ ਹਾਂਜੀ ਬਾਈ ਸਾਹਿਬ ਆਪਣੇ ਕੋਲ ਮਿੰਟ ਦੋ ਹੀ ਹੈਗੇ ਆ ਤੁਸੀਂ ਕੁਐਸਚਨ ਤੇ ਆਓਗੇ ਤਾਂ ਆਪਾਂ ਗੁਰਦਾਰਾ ਸਾਹਿਬ ਨੂੰ ਪੁੱਛ ਲਈਏ ਕਿਉਂਕਿ ਮਿੰਟ ਦੋ ਹੀ ਰਹਿ ਗਏ ਹਾਂਜੀ ਕੁਐਸਚਨ ਇਹ ਹੈ ਜੀ ਵੀ ਮੋਦੀ ਸਾਹਿਬ ਨੇ ਡਿਸ ਇਨਵੈਸਟਮੈਂਟ ਬਹੁਤ ਲੱਖਾਂ ਕਰੋੜਾਂ ਚ ਕਰ ਦਿੱਤੀ ਹੈ ਤੇ ਉਹਦਾ ਰਿਜ਼ਲਟ ਓਨਾ ਚੰਗਾ ਨਹੀਂ ਆਇਆ ਐਜ਼ ਅਗੇਂਸਟ ਮਨਮੋਹਨ ਸਿੰਘ ਨੇ ਘੱਟ ਪੈਸੇ ਦੀ ਡਿਸ ਇਨਵੈਸਟਮੈਂਟ ਕੀਤੀ ਸੀ ਤੇ ਉਹਦੇ ਰਿਜ਼ਲਟ ਜ਼ਿਆਦਾ ਬੈਟਰ ਸੀਗੇ ਮੇਰਾ ਇਹ ਕੁਐਸਚਨ ਹੈ ਠੀਕ ਹੈ ਬਾਜਾ ਬਹੁਤ ਬਹੁਤ ਧੰਨਵਾਦ ਤੁਸੀਂ ਜੁੜੇ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਹਾਂਜੀ ਜੀ ਗੁਰਦਾਰਾ ਸਾਹਿਬ ਬਾਜਵਾ ਸਾਹਿਬ ਨੇ ਕੁਐਸਚਨ ਬੜਾ ਲੰਮਾ ਪੁੱਛਿਆ ਆਪਣੇ ਕੋਲ ਮਿੰਟ ਇੱਕ ਹੀ ਰਹਿ ਗਿਆ ਆ ਉਹ ਜਿਹੜਾ ਕੁਐਸਚਨ ਹੈ ਨਾ ਮੈਂ ਤੁਹਾਨੂੰ ਕਿਸ ਦਿਨ ਸਕਾਈਪ 'ਤੇ ਲਊਂਗਾ ਅਗਲੇ ਹਫ਼ਤੇ ਜਾਂ ਉਸ ਤਰ੍ਹਾਂ ਉਹ ਉਸ ਤੋਂ ਬਾਅਦ ਮੇਰੇ ਕੋਲ MSP ਬਾਰੇ ਵੀ ਕੁਐਸਚਨ ਨੇ ਇਸ ਕਰਕੇ ਜੇ ਆਪਾਂ ਚੱਲੀਏ ਤਾਂ ਆਪਣੇ ਕੋਲ ਇੰਨਾ ਟਾਈਮ ਹੈ ਨਹੀਂ ਟਾਈਮ ਬਾਈਡਿੰਗ ਚੱਲ ਰਹੀ ਹੈ ਤੁਸੀਂ ਅੱਜ ਟਾਈਮ ਕੱਢਿਆ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਇਸੇ ਤਰ੍ਹਾਂ ਸਾਡੇ ਨਾਲ ਬਣਦੇ ਰਹੋ ਅਤੇ ਆਪਦਾ ਪੂਰਾ ਖਿਆਲ ਰੱਖਿਓ ਗੁਰਦਾਰਾ ਸਾਹਿਬ ਧੰਨਵਾਦ ਤੁਹਾਡਾ ਦਰਸ਼ਕੋ ਇਹ ਸਨ ਰਾਜੀਵ ਗੁਰਦਾਰਾ ਜੀ ਅਸੀਂ ਫਿਰ ਮਾਫ਼ੀ ਚਾਹੁੰਦੇ ਸਾਡੇ ਦਰਸ਼ਕਾਂ ਕੋਲੋਂ ਕਿ ਜਿਹੜਾ ਸਕਾਈਪ ਦਾ ਸਿਸਟਮ ਸੀ ਕੁਛ ਟੈਕਨੀਕਲ ਇਸ਼ੂਜ਼ ਆ ਗਏ ਸੀ ਅਤੇ ਗੁਰਦਾਰਾ ਸਾਹਿਬ ਪ੍ਰੋਪਰ ਤਰੀਕੇ ਨਾਲ ਸਾਨੂੰ ਅਸੀਂ ਨਹੀਂ ਜੁੜ ਸਕੇ ਉਹਨਾਂ ਦਾ ਉਹਨਾਂ ਨੇ ਫਿਰ ਵੀ ਆਪਦੀ ਬੈਸਟ ਕੋਸ਼ਿਸ਼ ਕੀਤੀ ਫੋਨ ਦੇ ਰਾਹੀਂ ਉਹਨਾਂ ਦਾ ਵੀ ਧੰਨਵਾਦ ਅਤੇ ਤੁਹਾਡਾ ਵੀ ਧੰਨਵਾਦ ਤੁਹਾਡੇ ਪੇਸ਼ੈਂਸ ਲਈ ਅੱਜ ਦਾ ਪ੍ਰੋਗਰਾਮ ਜੋ ਹੈ ਇੱਥੇ ਤੱਕ ਸੀ ਆਪਣਾ ਪੂਰਾ ਖਿਆਲ ਰੱਖਿਓ ਮੈਨੂੰ ਗੁਰਲਾਲ ਨੂੰ ਦਿਓ ਇਜਾਜ਼ਤ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਅਦਾਬ ਅਤੇ ਸ਼ਬਾ ਖੈਰ